سيدنا ومولانا أبي القاسم محمد وعلى الطيبين الطاهرين المعصومين المزكورين ولعنة الله على أعدائهم أجمعين. أما بعد، فقد قال سبحانه تعالى في كلامه المجيد: بسم الله الرحمن الرحيم. من ذا الذي يشفع عنده إلا بإذنه. صدق الله العلي العظيم. صلوات پر محمد. عزیزان کرام قدر، کسی ایسی ہستی نوں جنوں بندے ویکھیا نہ ہوئے، کسی ایسی ہستی جہدے متعلق بندہ معلومات نہ رکھدا ہوئے، کوئی ایسی ہستی جہی بندے دیاں اکھاں تو بلکہ حواس خمسہ تو غائب ہو، ایسی ہستی نوں لوگاں دیاں ذہن وچ پانا بڑا مشکل. جڑی ہستی نوں ویکھیا نہ ہوئے، جڑی ہستی دیاں اکھاں دراک نہ کر سکن، کان دراک نہ کر سکن، حواس خمسہ مجبور ہون، ایسی غیب ہستی نوں لوگاں دے ذہن وچ پانا یا لوگاں نوں اودے نال دلچسپی کرانا انتہائی مشکل. یہ مشکلات آل محمد نے آسان کیتی. مشکلات دا حل ہی آل محمد. اللہ جیسی ہستی جنوں اکھاں ویکھ نہیں سکدیاں، جنوں زبان چکھ نہیں سکتی، دماغ چ آ نہیں سکتا، عقل چ سما نہیں سکتا، جہاں سارے وہم و ادراک تو دور ہے، تو اس ایسی ہستی غیب ہستی نوں انہاں گناہگار بندیاں دے ذہن چ خدا مقام لے آنا اے آل محمد تک. یعنی خالق نال دلچسپی پوری دنیا دے مسلماناں نوں، ولایت نال دلچسپی سارے بندیاں نوں نہیں، لیکن اللہ دی بہادریت نال تے سارے جہان دے بندیاں نوں دلچسپی ہے. جڑا بندہ کسے نوں من کے راضی نہیں، وہ اللہ نوں تے من کے راضی. جڑا اللہ نوں نہیں منتا، وہ پھر مسلمان نہیں. اللہ دی ذات نوں منوایا ہے آل محمد. دلچسپی کوئی نہ کوئی ہوئے تو بندہ کسی نے منتا ہے، دلچسپی نہ ہوئے تو پھر بندے مرنا کی ہے. اللہ نال محبت فرض ہے، واجب ہے، اللہ دی اطاعت سب تو پہلے واجب ہے. بندے اطاعت کرتے ہیں، بندے محبت کرتے ہیں اللہ نال، اس کے باوجود پھر زور دینا پہنتا ہے نماز تے، زور دینا پہنتا ہے روزے تے. یہ ساری وہ گلیں نے جڑیاں اللہ آکھیاں نے، لیکن زور دینا پہنتا ہے، نماز پڑھنی چاہیے، روزہ رکھنا چاہیے. جڑا بندہ نماز روزے حج زکات وغیرہ تے اعمال تے گفتگو کرن لگے، ہولی ہولی گفتگو دی پھکی ہو جائے، بندے ہولی ہولی چپ کرن لگے، چپ کر کے پھر آوازار ہو جاتے ہیں، تینوں سدیا کہڑے کام سے، تر کہڑے کام پہ، اللہ دے بندے کو خوف خدا کر. یہ وجہ کی، یہ وجہ کا مجھے پتا ہے. وجہ ہے کہ کسی غیب ہستی نال تعلق پیدا کران، محبت پیدا کران. محبت ایک ایسا جذبہ ہے جڑا دلچسپی نال ہی پیدا ہوتا ہے. دلچسپی نہ ہوئے تو محبت نہیں ہو سکتی. دنیا تے بھی جنی محبت ہے دلچسپی دی وجہ تو، اگر کسی کو مال نال دلچسپی ہے تو اس وقت تک محبت کرے گا جب تک مال موجود ہے، جب مال نہ رہے گا تو محبت چھڑ دے. جڑے بندے نوں جوانی نال محبت ہے وہ جوان نال کرے گا، جب وہ ضعیف ہو جائے گا چھڑ دے گا. جڑے بندے نوں سیاست نال، سیاسی طور تے بندہ منتخب ہوئے تو محبت ہے، وہ سیاسی لیڈر باقاعدہ منتخب ہوئے گا تو بندے محبت کرنے گے، ہر جگہ تو بندے محبت چھڑ دیں. محبت واسطے دلچسپی بڑی ضروری. یہ دا مطلب ہے اللہ نال محبت ہو گئی تو نماز روزہ آکھن دی لوڑ نہیں، وہ بندے آٹومیٹک محبت دی وجہ تو، محبت دی وجہ تو بندے اماں جا کے سگریٹ نہیں چھڑ دے، تو جنانی جا کے چھڑ دے. پڑھیا بندہ جی ماوا ترلے کر دیں، لیکن پتر سگریٹ چھڑ چھڑ کے اما چھٹتے نہیں، تو ولیمے والے دن ہی اس آخر میں کدی پیتا ہی. کسی ذات نال محبت
ਮੁਹੱਬਤ ਨਾਲ ਬੰਦੇ ਕਈ ਸ਼ਾਵਾਂ ਛੱਡ ਵੀ ਦਿੰਦੇ ਨੇ, ਕਈ ਸ਼ਾਵਾਂ ਅਪਣਾ ਵੀ ਲੈਂਦੇ। ਅਜ਼ੀਜ਼ਾਂ ਨੇ ਗ੍ਰਾਮੀ ਕਦਰ, ਲੋਕ ਮਹਿਬੂਬਾ ਕੋਲੋਂ ਪੁੱਛ ਕੇ ਗੱਡੀਆਂ ਦੇ ਰੰਗ ਲੈਂਦੇ ਨੇ, ਰੰਗ ਪਾਉਂਦੇ ਪਾਉਂਦੇ ਬੰਦੇ ਛੱਡ ਦਿੰਦੇ ਨੇ। ਅੱਲਾਹ ਨਾਲ ਦਿਲਚਸਪੀ ਪੈਦਾ ਕਰਨ ਵਾਸਤੇ ਹੱਕ ਸੀ ਉਲਾਮਾ ਦਾ ਕਿ ਉਹ ਆਲੇ ਮੁਹੰਮਦ ਦੇ ਫਰਮੂਦਾਤ ਲੋਕਾਂ ਨੂੰ ਸੁਣਾਉਂਦੇ। ਆਲੇ ਮੁਹੰਮਦ ਨੇ ਜਿਹੜਾ ਅੱਲਾਹ ਮਨਵਾਇਆ, ਹੁਣ ਚਿਰੋਕੜਾ ਬੰਦਿਆ ਮੰਨ ਗਿਆ ਹੋਣਾ ਸੀ। ਇਸ ਆਵਾਮ ਵਿੱਚ ਜਿਹੜਾ ਅੱਲਾਹ ਮਨਵਾਇਆ ਜਾ ਰਿਹਾ ਨਾ, ਉਹ ਮੌਲਵੀ ਸ਼ੁਰੂ ਹੀ ਇੱਥੋਂ ਹੁੰਦੇ ਨੇ, ਡਾਢਾ ਬੜਾ। ਉਹ ਜਦੋਂ ਬੰਦਿਆਂ ਦੇ ਨਾਲ ਡਾਢ ਹੈ, ਉਹ ਫਿਰ ਬੰਦਾ ਮਸੀਤ ਨੂੰ ਵੇਖ ਕੇ 2 ਕਿਲੇ ਉੱਤੋਂ ਦੀ ਲੰਘ ਜਾਂਦਾ, ਫਿਰ ਡਾਢੇ ਦਾ ਘਰ ਹੈ। ਕੁਰਾਨ ਔਰ ਆਲੇ ਮੁਹੰਮਦ ਦੇ ਫਰਮੂਦਾਤ ਚੋਂ ਦੱਸਿਆ ਜਾਏ ਕਿ ਅੱਲਾਹ ਡਰਨ ਵਾਲੀ ਸ਼ੈ ਨਹੀਂ, ਮੁਹੱਬਤ ਵਾਲੀ ਸ਼ੁਰੂ ਜਿਹੜਾ ਲਫ਼ਜ਼ ਹੈ ਨਾ, ਸ਼ੁਰੂ ਇਹਦੀ ਅਰਬੀ ਕੋਈ ਨਹੀਂ, ਬਿਸਮਿਲ੍ਲਾ ਜੇ ਉੱਡਾ ਤੇ ਇੱਥੋਂ ਸ਼ੁਰੂ ਹੋਣਾ ਚਾਹੀਦਾ ਸੀ। ਬਿਸਮਿਲ੍ਲਾ ਕਹਾਰ ਵਲ ਜਬਾਰ, ਤਰਜਮਾ ਅਸਲ ਕਰ ਰਹੇ ਹਾਂ ਜਿਹੜਾ ਤਾਲਬ ਜੋ ਵੀ ਸਾਹਿਬ ਨੇ ਇਹ 4 ਤਰਜਮੇ ਕੀਤੇ। ਬਿਸਮਿਲ੍ਲਾ ਬੇ ਹੈ ਸਾਥ ਦੀ, ਬੇ ਹੈ ਮਾਈਅਤ ਦੀ, ਬੇ ਹੈ ਮਦਦ ਦੀ, ਬੇ ਹੈ ਸਹਾਰੇ ਦੀ। ਬਿਸਮਿਲ੍ਲਾ ਸਹਾਰਾ ਹੈ ਅੱਲਾਹ ਕੇ ਨਾਮ ਕਾ, ਬਿਸਮਿਲ੍ਲਾ ਮਦਦ ਹੈ ਅੱਲਾਹ ਕੇ ਨਾਮ ਕੀ, ਬਿਸਮਿਲ੍ਲਾ ਸਾਥ ਨਾਮ ਅੱਲਾਹ ਕੇ। ਉਹ ਸ਼ੁਰੂ ਵੀ ਬੰਦਾ ਆਖ ਲਵੇ, ਚਲੋ ਆਖ ਲਵੇ, ਲੇਕਿਨ ਸਹਾਰਾ ਹੈ ਅੱਲਾਹ ਕੇ ਨਾਮ ਕਾ, ਇਸਤਾਨਤ ਹੈ ਅੱਲਾਹ ਕੇ ਨਾਮ ਕੀ, ਮੁਝੇ ਆਸਰਾ ਹੈ ਅੱਲਾਹ ਕੇ ਨਾਮ ਕਾ, ਮੁਝੇ ਸਹਾਰਾ ਹੈ ਅੱਲਾਹ ਕੇ ਨਾਮ ਕਾ। ਜੋ ਹਰ ਰਹਿਮਾਨ ਰਹੀਮ, ਵੋ ਅੱਲਾਹ ਜੋ ਰਹਿਮਾਨ ਵੀ ਹੈ, ਵੋ ਅੱਲਾਹ ਜੋ ਰਹੀਮ ਵੀ ਹੈ। ਇਤਨਾ ਪਿਆਰਾ ਰਹਿਮਾਨ ਤੇ ਰਹੀਮ ਵਾਲੀ ਗੱਲ ਉਸ ਪਹਿਲਾਂ ਕੀਤੀ ਹੈ। ਜਿੰਨਿਆਂ ਬੰਦਿਆਂ ਦੱਸਿਆ ਨਾ ਅੱਲਾਹ ਡੱਟ ਹੈ, ਦੁੱਖ ਮੈਨੂੰ ਲੱਗਦਾ ਹੈ, ਉਹਨਾਂ ਇਹ ਦੱਸਿਆ ਡੱਟ ਹੈ, ਉਸੇ ਹੱਥੀ ਕੁਰਾਨ ਹੱਥ 'ਚ ਲੈ ਕੇ ਦੱਸ ਉਹ ਬੰਦੇ ਕਿਹੜੇ ਨੇ ਜਿਹਨਾਂ ਵਾਸਤੇ ਡੱਟ ਹੈ। ਸਾਰ ਉਠਾਓ ਮੇਰੇ ਨਾਲ, ਬਿਲਕੁਲ ਨਾ ਘਬਰਾਇਆ ਜੇ, ਮੋਮਿਨੀਨ ਕਿਹਦੇ ਵਾਸਤੇ ਡੱਟ ਹੈ ਉਹ ਵੀ ਮੈਂ ਦੱਸਣ ਲੱਗਾ। ਜਿੰਨੇ ਬੰਦਿਆਂ ਦੇ ਨਾ ਡੱਡ ਹੈ ਉਹਨਾਂ ਵਾਸਤੇ ਡੱਡ ਹੈ, ਜਿਹੜੇ ਬਿਸਮਿਲ੍ਲਾ ਤੋਂ ਵਾਕਿਫ ਨੇ, ਜਿਹੜੇ ਬਿਸਮਿਲ੍ਲਾ ਤੋਂ ਵਾਕਿਫ ਨਹੀਂ, ਉਹ ਅਲੀ ਉਹਨਾਂ ਵਾਲੀ ਉਹਨਾਂ ਕੈਸੇ ਪੜ ਜਾਣਗੇ। 100 ਰੁਪਈ ਅਸ਼ੀਆਂ ਨੂੰ ਬਿਸਮਿਲ੍ਲਾ ਨਵੀਂ ਨਵੀਂ ਨਹੀਂ, ਇਹ ਬੜੀ ਪੁਰਾਣੀ ਹੈ। ਬਿਸਮਿਲ੍ਲਾ ਹੀ ਮਜਰੀ ਹਾਵਾ ਮੁਰਸਾ
ان ربی لغفور الرحیم، یہ کشتی چلتی ہے تو اس کو سہارا ہے اللہ کے نام کا، یہ رکتی ہے تو اس کو آسرا ہے اللہ کے نام کا۔ بلقیس نے سلیمان علیہ السلام خط لکھیا، بسم اللہ الرحمن الرحیم، آجا سہارا للہ اللہ کے نام کا، آسرا ہے اللہ کے نام کا، مدد ہے اللہ کے نام کی۔ توجہ رکھنا، اچھے کھلوتا میں جدا نہ ناصر، میرا نہ ناصر، تقریر تے نہ نہیں کرتا، تقریر تے کرنی ہے میں، اشتہار تے نہ لکھیا، پھر اشتہار اچھے بلے چڑھنا سی، نہ بچے شاگرد پڑھنا سی، نہ ناصر پڑھنا سی، نہ کمی صاحب پڑھنا سی، کیونکہ اشتہار تے نہ نے نہ نے نا بڑے کم نہ نہ چل جاندے نے۔ میں تو انہوں آخر حکم اشاری ہوتے ہوں گے میرا نام لے آجے، وہ تو انہوں اگلی بس دے بھاجن گے، اب میں نہیں آیا نہ ہی کم دے گیا نا، نہ کم دے گیا نا، پھرانے کو جائی تھے میرا نام نہیں، میرا نام نہیں، کشتی اللہ نال نہیں سی چلتی، انہوں سہارا سی اللہ کے نام کا۔ حضرت یوسف علیہ السلام نو خوب وچ سہارا سی اللہ کے نام کا، ابراہیم نو چکھا وچ سہارا سی اللہ کے نام کا، جنوں بسم اللہ دا پتہ لگ گیا خدا دی قسم علی الولی نبی پڑھ جانا۔ ایک مولوی جی سپاہی صحابہ دا صدر پٹھا بنایا سا، خود کو ملک دا ہر روز انہوں میں آکھنا، انہوں نے آکھنا السلام علیکم، میں کہا بسم اللہ، سناو کی یار، وہ ایک دن میں خراب ہے، وہ کہا لگا تو بڑی اتری شہر، میں کہا کیا ہے، کہنے لگا میں تن مندروں جانا، میں زندگی تن جدوں آکھا نا سلام علیکم، تو اکو با علیکم سلام، تو میں کہا میں کیا نا، اے جدوں ملنا ہے میں نہ سلام علیکم تو نہ بسم اللہ، سلام علیکم دا جواب بسم اللہ دئیے تے اونوں غصہ کیوں لگدا ہے، جڑی گل دا غصہ لگا سی نا آخر موڑ بھی سی نا، کہن لگا تو پکا شی ہے، تینوں میں جدوں آکھیا سلام علیکم تو نہیں مینوں آکھیا وعلیکم، وعلیکم بھی نہیں آکھیا، سلام تے کدھر رہ گیا، تو ادو ہی آکھیا بسم اللہ، مول سب کی یا نے تو سمجھ لے کہ میں مطمئن، آڑے پاگل پاؤں دے پھر دن اے مطمئن ہوں دے بسم اللہ، تو میں وعلیکم سلام نہیں آتا، تو میں سلام تے دے کر آدھی نہیں بسم اللہ کہہ کر آدھی، تو میں لوگ کہوں آکھا ہوں یارا کو میں پڑھا دے پتا نا، وہ آکھیں گے سوڑے سلام علیکم تو بھی سوڑے، وہ آکھیں تو ہی جانتے نہیں، کام پورا ہے
ਉਹ ਅੱਲਾ ਫਰਮਾਇਆ ਵੀ ਤਬਰਾ ਵੀ ਕਰੀਏ ਤੇ ਰਹੀਮ ਵੀ ਹੋਈਏ, ਤਬਰਾ ਵੀ ਕਰੀਏ ਤੇ ਰਹਿਮਾਨ ਵੀ ਹੋਈਏ, ਜਿਹਨਾਂ ਤੇ ਤਬਰਾ ਉਹਨਾਂ ਦੇ ਨਾਲ ਰਹਿਮਾਨ ਆ ਉਹਨਾਂ ਵਾਸਤੇ ਨਾ ਰਹੀਮ। ਤਵਜੋ ਰੱਖਣਾ, ਬਿਸਮਿਲਲਾ ਵਾਲੀਆ ਨੇ ਪੂਰੀ ਨਮਾਜ਼ ਚੋਂ ਗਾਇਬ ਕੀਤੀ। ਉਹ ਦਿਨ ਮੈਨੂੰ ਪਤਾ ਲੱਗਿਆ ਕਿ ਮੌਲਵੀ ਬਿਸਮਿਲਲਾ ਤੋਂ ਪੈਣਾ ਕਿਉਂ ਪੈਂਦਾ। ਬਿਸਮਿਲਲਾ ਕਸ਼ਤੀ ਨੂਹ ਕੀ ਚਲਤੀ ਸੀ, ਬਿੱਲਾਹਿ ਰਹਿਮਾਨ ਰਹੀਮ ਨਹੀਂ। ਅਗਰ ਬਿੱਲਾਹਿ ਰਹਿਮਾਨ ਰਹੀਮ ਹੋਵੇ ਤਾਂ ਫਿਰ ਕਸ਼ਤੀ ਨੂੰ ਸਹਾਰਾ ਅੱਲਾ ਦਾ। ਕਸ਼ਤੀ ਨੂਹ ਨੂੰ ਸਹਾਰਾ ਅੱਲਾ ਦਾ ਨਹੀਂ, ਅੱਲਾ ਤੇ ਤੂੰ ਬੁਲੰਦ ਹੈ ਨਾ। ਕਸ਼ਤੀ ਉੱਤੋਂ ਚਲਤੀ ਸੀ ਅੱਲਾ ਕੇ ਨਾਮ ਕੇ ਸਹਾਰੇ ਸੇ। ਹਜ਼ਰਤ ਯੂਸਫ ਨੂੰ ਸਹਾਰਾ ਅੱਲਾ ਦੇ ਨਾਮ ਦਾ, ਇਬਰਾਹੀਮ ਨੂੰ ਚਿਖਾ ਸਹਾਰਾ ਅੱਲਾ ਦੇ ਨਾਮ ਦਾ। ਹਾਜ਼ਰੀਨ ਔਰ ਨਾਜ਼ਰੀਨ, ਮੇਰੇ ਦੋਵੇਂ ਹੱਥ ਕੁਰਾਨ ਤੇ ਨੇ, ਮੈਨੂੰ ਕਿੱਥੇ ਪਤਾ ਲੱਗਣਾ ਸਜੇ ਕਿ ਅੱਲਾ ਦਾ ਕਿਹੜਾ ਇਸਮ ਹੈ ਜਿਹਦਾ ਹਰ ਦੌਰ ਚ ਬੰਦੇ ਸਹਾਰਾ ਲੈਂਦੇ ਰਹੇ, ਹਰ ਦੌਰ ਚ ਮਦਦ ਲੈਂਦੇ ਰਹੇ। ਮੇਰੇ ਦੋਵੇਂ ਹੱਥ ਕੁਰਾਨ ਤੇ, ਮੈਂ ਨਜਫ ਜਦੋਂ ਗਿਆ ਨਾ ਨਜਫ, ਉਦੋਂ ਇੱਕ ਅਸਾਂ ਲੀਡਰ ਅੱਗੇ ਲਿਆ ਜਿਹੜਾ ਜ਼ਿਆਰਤ ਕਰਾਏਗਾ, ਉਹਦੇ ਬੱਚੇ ਜੇ ਹੋਣਾ ਮਾਮਾ ਸਿਰ ਤੇ ਰੱਖ ਕੇ ਅਬਾ ਪਾ ਕੇ ਉਸ ਹਜ਼ਰਤ ਅਲੀ ਦੀ ਕਬਰ ਤੇ ਖਲੋ ਕੇ ਆਖਿਆ ਸਲਾਮ ਅਲੈਕਾ ਯਾ ਇਸਮ ਅੱਲਾ। ਉਹਨਾਂ ਵਾਸਤੇ ਡਾਡਾ
ਜਿਹੜੀਆਂ ਰੁਕਣ ਤੋਂ ਰੁਕਣ ਨਾ, ਉਹਨਾਂ ਵਾਸਤੇ ਡਾਡਾ ਜੇ ਜਿੱਥੇ ਰੋਕਦਾ ਉੱਥੇ ਰੁਕਣਾ ਪੈਗਾ, ਜਿੱਥੇ ਤੋੜਦਾ ਉੱਥੇ ਤੁਰਨਾ ਪੈਗਾ। ਕੁਰਾਨ ਦੀ ਅਜ਼ਮਤ ਦੀ ਕਸਮ ਹੈ, ਜਿਹੜੀ ਜਨਾਨੀ ਬੰਦੇ ਆਪਣੇ ਦੇ ਆਖੇ ਨਾ ਰੁਕੇ, ਓਏ ਅੱਲਾ ਤੇ ਉਹਦੇ ਤੇ ਲਾਨਤ ਕਰਦਾ ਜਿਹੜੀ ਮੁਹੰਮਦ ਦੇ ਆਖੇ ਨਾ ਰੁਕੇ। ਪੂਰੀ ਦੁਨੀਆਂ ਤੇ ਮੌਲਵੀਆਂ ਦਵਾਈ ਪਾ ਦਿੱਤੀ ਹੈ, ਬੜਾ ਡਾਡਾ ਜੇ ਉਹ ਕਿਸੇ ਦੀ ਨਹੀਂ ਜਮੰਦਾ। ਫਰਾਡ ਕਰਨਾ ਵੀ ਹੋਵੇ ਕਿਸੇ ਬੰਦੇ ਤੇ ਕਿਸੇ ਹਿਸਾਬ ਨਾਲ ਕਰਨਾ ਚਾਹੀਦਾ, ਚੱਜ ਨਾਲ ਕਰਿਆ ਕੁਝ ਗੌਰ ਹੈ ਗੁਜ਼ਾਰਾ ਹੋ ਜਾਂਦਾ। ਮਗਰ ਵੀ ਇਹ ਨਾ ਕਰ, ਫਰਾਡ ਕਰਨੀ ਤਾਂ ਕੋਈ ਕਾਰੋਬਾਰ ਹੀ ਹੋ ਕਰ। ਮੈਂ ਇੱਕ ਵਕੀਲ ਦੇ ਚੈਂਬਰ ਚ ਗਿਆ, ਉੱਥੇ ਕਾਇਦ ਨਹੀਂ ਸੀ, ਲਾ ਯੁਹੀ ਬੁੱਲਾ ਹੁ ਜਹਰੂ ਜਹਰ ਬਿਸੂ ਮਿਨ ਅਲ ਕੌਲ, ਬਸ ਇਹ ਨਹੀਂ ਕੌਲ ਤੱਕ ਨਹੀਂ। ਉਹ ਮੈਨੂੰ ਅਗਲੀ ਗੱਲ ਭੁੱਲ ਗਈ, ਮੈਂ ਵੇਖਿਆ ਥੱਲੇ ਲਿਖਿਆ ਸੀ ਵੀ ਅੱਲਾ ਪਸੰਦ ਨਹੀਂ ਕਰਦਾ ਕਿਸੇ ਕੋ ਉੱਚੀ ਆਵਾਜ਼ ਸੇ ਬੁਰਾ ਕਹਿਣੇ ਕੋ। ਅੱਲਾ ਪਸੰਦ ਨਹੀਂ ਕਰਦਾ ਵੀ ਕਿਸੇ ਬੰਦੇ ਨੂੰ ਉੱਚੀ ਉੱਚੀ ਕਰਕੇ ਕਿਸੇ ਨੂੰ ਬੁਰਾ ਆਖੋ, ਵੀ ਤੂੰ ਬੜਾ ਭੈਣਾ, ਤੂੰ ਬੜਾ ਕੁੱਤਾ ਹੈ, ਤੂੰ ਬੜਾ ਜ਼ਲੀਲ ਹੈ, ਤੇਰਾ ਕੱਖ ਨਾ ਰਹੇ, ਉੱਚੀ ਉੱਚੀ ਨਾ ਆਖੋ ਕਿਸੇ ਨੂੰ। ਇਹ ਲਿਖਿਆ ਤੂੰ ਬੜਾ ਲਾਂਤ, ਇਹ ਲਿਖਿਆ ਸੀ ਵੀ ਅੱਲਾ ਪਸੰਦ ਨਹੀਂ ਕਰਦਾ ਕਿਸੇ ਨੂੰ ਬੁਰਾ ਕਹਿਣ ਤੇ। ਬਸ ਮੈਂ ਪੈਨਸਲ ਕੱਢੀ ਤੇ ਪਹਿਲਾਂ ਹਗਾ ਉੱਠ ਕੇ ਤੂੰ ਕੈਲੰਡਰ ਤੇ ਜਿੱਥੇ ਦਾਇਰਾ ਲੱਗਾ ਸੀ ਨਾ ਉਠਾ ਕੇ ਅੱਗੇ ਮੈਂ ਲਿਖਿਆ ਇਲਾ ਮਨ ਸੁਲੇ। ਮੈਂ ਉਹਨੂੰ ਵਕੀਲ ਕਹਿਣ ਲੱਗਾ ਵੀ ਇਹ ਕੀ ਪਾ ਕਰਦੇ, ਮੈਂ ਮੌਲਵੀ ਦੀ ਬੇਈਮਾਨੀ ਤੋਂ ਪਰਦਾ ਪੈ ਚੁੱਕ। ਕਿਹੜੀ ਬੇਈਮਾਨੀ, ਮੈਂ ਤੇਰੇ ਨਾਲ ਮੌਲਵੀ ਕੀਤੀ, ਸਿਆਣਾ ਬੜਾ ਬੰਦਾ ਐਪ ਤੁਹਾਨੂੰ ਆਈ, ਉਹ ਸਾਡਾ ਰੋਸ ਆ ਵਾਸਤੇ ਕੈਲੰਡਰ ਛਪਾਉਣਾ ਸੀ ਤੇ ਕਿਸੇ ਮੌਲਵੀ ਨੂੰ ਆਖਿਆ ਸੀ ਐਪ ਤੇ ਉਸ ਲਿਖੀ ਛੇਵੇਂ ਪਾਰੇ ਦੀ ਐਪ ਸੀ। ਮੈਂ ਕਿਹਾ ਜੀ ਐਪ ਤੁਸੀਂ ਪੂਰੀ ਨੇ ਨਾ ਪੜ੍ਹੀ, ਮੌਲਵੀ ਦਾ ਆ ਗਿਆ ਜੀ। ਉਹ ਕਿਵੇਂ, ਮੈਂ ਕਿਹਾ ਉਹ ਇਲਾ ਤੋਂ ਭੈਣਾ ਪੈਂਦਾ ਨੇ ਮੌਲਵੀ ਬੜੇ ਇਲਾ ਇਲਾ ਵਿੱਚ ਲਿਖਿਆ ਵਿੱਚ ਆਇਤ ਨਾ ਮੁਕੰਮਲ ਹੈ। ਕਹਿਣ ਲੱਗਾ ਕੋਈ ਮਿਸਾਲ ਦਿਓ, ਮੈਂ ਕਿਹਾ ਮਿਸਾਲ ਦੇ ਤੌਰ ਤੇ ਤੁਹਾਡੀ ਮਾਂ ਨੂੰ। ਆਪੋ ਮੈਂ ਚੁੱਪ ਕਰ ਗਿਆ। ਕਹਿਣ ਲੱਗਾ ਕੀ ਆਖਿਆ ਜੀ, ਮੈਂ ਕਿਹਾ ਦਿਲ ਕਰਦਾ ਜੇ ਮੇਰੇ ਕੋਲ ਪੈਸੇ ਹੋਣ ਤਾਂ ਤੁਹਾਡੀ ਮਾਂ ਨੂੰ ਅੱਜ ਕਰਾ ਦੇ। ਕਹਿਣ ਲੱਗਾ ਤੁਸਾਂ ਤਾਂ ਮੇਰੀ ਜਾਨ ਹੀ ਕੱਢ ਲਈ ਸੀ, ਮੈਂ ਐਵੇਂ ਹੀ ਮੇਰੀ ਨਿਕਲੀ ਸੀ। ਅੱਧੀ ਗੱਲ ਕਰੀਏ ਤਾਂ ਜਾਨ ਨਿਕਲਦੀ ਹੈ ਨਾ, ਗੱਲ ਅੱਧੀ ਕਰੀਏ, ਗੱਲ ਸਹੀ ਹੈ ਮੇਰੀ, ਮੇਰਾ ਦਿਲ ਕਰਦਾ ਤੁਹਾਡੀ ਮਾਂ ਨੂੰ ਅੱਜ ਕਰਾ ਦੇ। ਕਿੱਡੀ ਸੋਹਣੀ ਗੱਲ, ਕਿੱਡੀ ਸੋਹਣੀ ਗੱਲ ਹੈ। ਉਹ ਅੱਧੀ ਕੀਤੀ ਸੀ ਨਾ ਤੇ ਚੰਗ ਬਾਅਦ ਮੈਂ ਕੰਮ ਖਰਾਬ ਹੋਣ ਲੱਗਾ ਸੀ ਨਾ, ਆਏ ਹੋਏ ਅਸੀਂ ਜੇ ਪੂਰੀ ਨਾ ਕਰਦੇ। ਮੈਂ ਕਿਹਾ ਆ ਵੀ ਹੋ ਗਿਆ ਏ, ਕੰਮ ਖਰਾਬ ਹੋ ਗਿਆ। ਕੀ ਲਿਖਿਆ ਮੌਲਵੀ ਨੇ, ਅੱਲਾ ਪਸੰਦ ਹੀ ਨਹੀਂ ਕਰਦਾ ਕਿਸੇ ਨੂੰ ਬੁਰਾ ਆਖਣ ਉੱਚੀ ਆਵਾਜ਼ ਦਾ, ਪਸੰਦ ਨਹੀਂ ਮੇਰੇ ਨੂੰ, ਪਸੰਦ ਨਹੀਂ ਕਰਦੇ। ਇਹ ਮੈਂ ਅੱਲਾ ਦਾ ਰਹਿਮਾਨ ਤੇ ਰਹੀ ਹੋਣਾ ਪੜ੍ਹਨਾ ਪਿਆ, ਤੇ ਤੁਹਾਨੂੰ ਪਤਾ ਜਦੋਂ ਕਿਸੇ ਨੂੰ ਖੁਸ਼ੀ ਹੋਵੇ ਤੇ ਫਿਰ ਫੁੱਲ ਪੇਸ਼ ਕਰੇ, ਹੜ ਫੁੱਲ ਸੁੱਟੇ ਜਾਂਦੇ ਨੇ, ਫੁੱਲ ਟੰਗੇ ਜਾਂਦੇ ਨੇ, ਗਲਾਂ 'ਚ ਹੜ ਪਾਏ ਜਾਂਦੇ ਨੇ, ਮਤਲਬ ਇਹ ਵੀ ਤੁਹਾਡੇ ਤੇ ਰਾਜ਼ੀ ਹਾਂ, ਅਸੀਂ ਖੁਸ਼। ਅੱਜ ਮੈਂ ਅੱਲਾ ਦੀ ਰਹਿਮਾਨੀ ਪੜ੍ਹਨਾ ਚਾਹ ਕੀਤਾ, ਫੁੱਲ ਟੰਗਿਆ ਨੇ, ਉਹ ਵੀ ਹਜ਼ਰਤ ਅਬਾਸ ਦੇ ਅਲਮ ਤੇ। ਆਬਾਦ ਨੂੰ ਉਹੀ ਨਹੀਂ ਦੱਸਿਆ ਉਹਦੀ ਬਹਦਾਨੀਅਤ ਵੀ ਤੁਹਾਡਾ ਰਹਿਮ ਕਰਮ ਮੇਰੇ ਲੋਕ। ਮੈਂ ਕਿਹਾ ਅੱਧੀ ਗੱਲ ਕਰੀਏ ਤੇ ਕੰਮ ਖਰਾਬ ਹੁੰਦਾ ਨਾ, ਮੈਂ ਮੌਲਵੀ ਅੱਧੀ ਕਰ ਗਿਆ ਤੇ ਕੰਮ ਖਰਾਬ ਕਰ ਗਏ। ਕਹਿਣ ਲੱਗਾ ਹੁਣ ਤੁਸੀਂ ਕੀ ਲਿਖਿਆ, ਮੈਂ ਕਿਹਾ ਮੈਂ ਪੂਰੀ ਆਇਤ ਲਿਖੀ ਹੈ, ਇਲਾ ਮਨ ਸੁਲਿਮ, ਅੱਲਾ ਕਿਸੇ ਨੂੰ ਬੁਰਾ ਆਖਣ ਪਸੰਦ ਨਹੀਂ ਕਰਦਾ, ਮਗਰ ਉਹ ਬਸ਼ੱਕ ਉੱਚੀ ਆਵਾਜ਼ ਨਾਲ ਕਿਸੇ ਤੇ ਲਾਨਤ ਕਰੇ ਜਿਹੜਾ ਮਜ਼ਲੂਮ ਹੋਵੇ, ਜਿਹਦੇ ਤੇ ਜ਼ੁਲਮ ਕੀਤਾ ਜਾਏ। ਇਲਾ ਮਨ ਸੁਲਿਮ, ਮੈਂ ਕਿਹਾ ਇਲਾ ਤੋਂ ਮੌਲਵੀ ਪੈਣਾ ਪੈਂਦਾ ਹੀ, ਤਾਂ ਹੀ ਜਨਾਨੀਆਂ ਦੀਆਂ ਨੇ ਨਿੱਕਾ ਨਿੱਕਾ ਬਾਦਲ ਨੂੰ ਲਾ ਇਲਾ ਪੜਿਆ ਕਰ, ਲਾ ਇਲਾ ਪੁੱਤਰਾ ਲਾ ਇਲਾ ਪੜਿਆ ਕਰ ਤੋ, ਤਾਂ ਕਿ ਧੋੜੀ ਉਹਨੂੰ ਕਾਫਿਰ ਹੋ ਜਾਏ। ਲਾ ਇਲਾ ਕਲਮਾ ਕੁਫਰ ਹੈ, ਲਾ ਇਲਾ ਦਾ ਮਤਲਬ ਇਹ ਹੈ ਕਿ ਇਬਾਦਤ ਦੇ ਲਾਇਕ ਹੈ ਹੀ ਕੋਈ ਨਹੀਂ, ਲਾ ਇਲਾ ਇਬਾਦਤ ਕੇ ਕਾਬਿਲ ਹੀ ਕੋਈ ਨਹੀਂ, ਇਲਾ ਇਲਾ ਦਾ ਸਿਰਾ ਕੋਈ ਹੈ। ਆਇਤ ਪੜਾ ਬੰਦੇ ਕਾਫਿਰ ਹੋ ਜਾਣ,
ਕਿਆ ਬਾਤ ਹੈ, ਰੋਕੋ ਇਸ ਆਇਤ ਨੂੰ ਉੱਥੇ ਜਿਸ ਕਾਫਰ ਹੋਣਾ। ਬਾਬਾ ਮੁਹੰਮਦ ਹੁੰਦਾ ਕੀ ਮਤਲਬ ਹੈ? ਮੁਹੰਮਦ ਨਹੀਂ, ਜੇ ਮੁਹੰਮਦ ਨਹੀਂ ਤੇ ਫਿਰ ਕੱਖ ਵੀ ਨਹੀਂ। ਆਇਤ ਪੂਰੀ ਪੜ੍ਹਨੀ ਪੈ ਗਈ, ਇੱਥੋਂ ਪੈਣਾ ਪੈਂਦਾ ਜੇ ਇਲਾ ਤੋਂ। ਬਾਬਾ ਮੁਹੰਮਦ ਇਲਾ ਰਸੂਲ, ਇਹ ਇਲਾ ਦੱਸ ਰਿਹਾ ਕਿ ਮੁਹੰਮਦ ਇਹ ਹੋਰ ਹੈ ਕੀ ਹੈ। زمین کا فرش مجھ سے پوچھو میں نے کیوں بچھایا، آسمان کا شامیانہ میں نے کیوں تانا، ندیاں کیوں بہائیں اور پانی میں کشتیاں کیوں چلائیں؟ الا فی محبت ہؤلاء الخمسۃ الذین هم تحت الکساء۔ یہ دا مطلب ہے الا کے دس دے پی گل کی، گل کی ڈاڈا کڈا کو ڈاڈا۔ اللہ فرما رہے ہیں من الذی یشفع عندہ، کیڑا ہوئے کیڑا ہو جڑا میرے سامنے کسے گناہگار دی شفاعت کرے، کیڑا ہے؟ اینا کو پڑھ کے مولوی ڈرا چھڑے نے بندے، سمجھو اللہ تو پہلا پیندا ہے۔ اللہ فرما رہا کون ہے جو میرے سامنے کسی کی شفاعت کرے؟ اللہ بِإِذْنِ ہی، سوائے ان کے جن کو میں نے اجازت دے رکھی۔ پڑھو آیت الکرسی، کتا کو ڈاٹ ہے سارے جہاں سے بنا مشکل کا شرے پاس ڈاٹ ہے، اس بوئے کے لکھ کے لایا ہوئے ہیں کہ میں کسے دی نہیں منتا، پر بچوں سجدان آلی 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 شاہ کٹ گئے۔ اللہ تو بعد لکھیا ہوئے پھر سجدہ والی دے ساری بچوں کٹ کے وڈے، میں کسے دی نہیں جے مندا، میں کسے دی نہیں جے مندا۔ کیا بات ہے تیرے نام منن دی، جس لکھ چھڑیا ہے بوئے کہ میں کسے دی نہیں مندا پر اونوں وچوں کٹ کے، اے اللہ دسدا پیو نوں وچوں کٹ کے۔ اے فرماوا جس بوئے کے لکھیا ہوئے کسے دی نہیں مندا اونوں وچوں کٹ کے، او جی اندروں صدا کی، کیا بات ہے؟ اندروں دی ایک ہی صدا ہے کہ جن نے مینو منانی ہے نا کوئی گل، وہ در آ جائے، وہ اللہ کڈا ڈاڈا ہے، وہ دے واسطے ڈاڈا ہے، وہ دے واسطے ڈاڈا ہے۔ میں جو آکھاں میں کسے دی نہیں مندا پر جے شاعری نہ آکھاں، میں نہیں پڑھدا پر جے شاعری نہ آکھاں، یہ دا مطلب ہے میرا دل ہے پہ بندے شاعر نو آکھن پی نو آکھو ہے نا، وہ پھر بندہ مینوں سننا ہی نہیں چاہتا جڑا شاعر نہ لڑے۔ کامل کے نتیجے میں کھڑی ہونے والی نماز کے رب تو محمد کو بلند درجہ اور فضیلت عطا فرما اور ان کو قیامت کے دن اس مقام محمود پر پہنچا دے جس کا تو نے ان سے وعدہ کر رکھا ہے، اور قیامت کے دن ہمیں ان کی شفاعت سے بہرا مند فرما، اور یقینا تو اپنے وعدے کے خلاف نہیں کرتا۔ یہ مولوی ہو دک تے رلا پایا سی کہ بندہ نماز چ کھلوتا ہوئے تے اللہ نہ سیدھا ہو جاندا، تے جے نماز چ اللہ نہ سیدھا ہو گئے تے کھلو کے انہوں آ کے یا اللہ توں تو میں جو ہاں، میں تیرا بندہ تے تو میرا اللہ، تے مینوں نماز میری قبول کر لے۔ حرام ہے جو کوئی نماز دی قبولیت دی دعا کرتا ہوئے، یہ یاد نے تو محمد نو اوتھے کھلار تے قیامت دے دن ان کی شفاعت سے۔ بہرا مند فرما، میں مکے بھی یہ دعا سنی جے مکے دیا نمازیاں تو لے کے
آباد رہو کہ یا اللہ ہاں پڑھاں گے ضرور پڑھاں گے ضرور لیکن فخر نہیں پڑھاں گے لیکن فخر نہیں بے نمازاں دی وجہ تو بخشا جاؤں گا نہیں محمد کو مقام معبود پر کھڑا کر اور قیامت کے دن ہمیں ان کی شفاعت سے بہر آمد فرما یہ مطلب ہے مقام محمود تے نبی کھلو کے شفاعت کرنے دی اچھا جی وہ مننے میں پہ نبی شافی محشر ہے تشیہ پڑھتا ہے انہاں آکھے دعائیں ٹھیک نہیں خدا دا نا جے چھڈو پر من گئے جے اور من گئے جے پہ نبی شافی محشر ہے من جو گئے تو کوئی شیعہ میں کبھات ہے نا مصیبت ایک تنی اے انہاں دے نبی اجے کو مقام رہندا ہے اے یہ نہ گل نوجوانوں دوڑ لے کہ اجے کو مقام رہندا ہے جتھے اجے نبی نے پہنچنا اصل گل ہے کہ شیعہ دی مزاج دی خوبصورتی ہے کہ اسی حضور نو ختمی المرتبت مننے ہیں تے مرتبہ مرتبہ ہی نہیں جدے اوتے محمد دی جتی نہیں کیا بات ہے اے مرتبہ مرتبہ ہی نہیں جدے میں سرکار دو عالم دی اوتے جتی نہیں وہ پھر نوجوان سوچ دے پہلے کو مرتبہ نہیں تھا تو ہم میں فکر لا دیا اے دعا دا اگوں تو دعا پیڑی نہ لگے وہ مرتبہ نوے سرے نہیں ملنا وہ ہے ہی نبی پاک دا سویرے سویرے تاپ سو ہے ہی نبی پاک دا وہ اینی کو گال لے پہ میں ہی پڑھنا سی کہ میں نے بندہ تو سڑکے شروع ہو جاندہ اور سنا مجلس سنا اور سنا مولوی مجلس سنا تو میں آدھا میں پڑھتے لے اندے وہ ممبر دے پڑھ لے اندے وہ پڑھ لے اندے تو پھر وہ میں چھڑ کے اللہ کو دعا کرتا یا اللہ چھتی جائے چھتی پڑھے یا اللہ چھتی جائے چھتی پڑھے تو پیڑی گل تو کوئی بس اس تو اچھی کری مسافر وہ دعا پہ کرتا یا اللہ چھتی جائے مولوی تو چھتی پڑھے یہ تو پیڑی گل کوئی نبی دا یہ مقام ہے نبی دا ہی رہے گا نبی دا مقام ہے تو نبی دا ہی رہے گا اچھا ایک دس وہاں پہ سورج سے چاروں پھیرنا چپڑاسی اسکول لے جائے نو بجے اسکول لگنا ہوئے وہ 7:30 بجے اسکول لے جائے تو ہیڈ ماسٹر کی کرسی خالی ہوئی ہے خالی ہے تو چاروں پر رکھ کے اندر کوٹی مار کے اتنے بہ جائے تو ہاں کی کر لینا اچھا جڑا چپڑاسی ماسٹر ہیڈ ماسٹر کی کرسی تے بہ جائے تو آٹھا کی خیال ہے پہ پھر کدی یہ کرسی او دی ہوئی ہے نا او دی ہوئی ہے نا اے سب چوڑی ماری ہے او دی ہوئی کئی بڑی بندہ چوڑا ماسٹر تے ہوں دی او دی ہوئی نہیں کوئی گل نہیں جنہوں ان تک سمجھ نہیں آئی اے تو اٹلی مثال میرے کو ہے شامانہ دربارہ تک مجھے ڈٹری ہوں دی ہے تو تھلے دوترہ پھوڑ مچھے ہوں اے سویرے سویرے شاہ ایک آپ کم کر دے جائے بھائی آپ آن تیرے پتھ جا کے پھوڑی ہوں شاہ ہے تو مجھے بٹا ہے مجھے کدے واسے جاندے آپ نے واسے تے پھوڑ ساڑے واسے موری اللہ واسے تے ٹھیک ہے سی راسی ہیں راسی ہیں سرانے دو دو آپ سے مجھے دے تھلے پھوڑ بچھے ہیں لگ دیا بندہ صاحب لگ جاندہ پہی تھے کس بینے تے تھلے کس بینے شاہ رہے گھر فوتگی ہو جائے مثال دے طور تے شاہ رہے دربار تے گیا بھی مجی خالی پہی یہ تھلے پھوڑ بھی خالی پہ ہے شاہ رہے گھر فوتگی ہوئے تے شاہ رہے مریدے خاص نہیں ہوئی تو اتھے ہی ہوئے جیتا شاہ رہے او تھے کو تاج کھیڑ رہے دو چار تاج کھیڑ رہے دو چار دربار دے آجڑ کیا بات ہے بات ہے آنے پھیرو دورو آبارا کر دو چار او اکھن ہے بھائی ناج شاہی ناج پہ مرید پھوڑ پہنے ویلے واری لائیے او دو چار کھیڑ نہ رہے اٹھ نو وے کھڑ رہے او سارے پھوڑا تے بہ جڑ او تارنے فوت کی دے سرس لے او کھیڑ دیا کھیڑ دیا کسے رو بچوں خیال آوے کہ بچوں بابے کو آکھانا ہوں بابا جی تسی تھلے بہ رہے ہو منجی دے بہ جو نہیں اور فرمائے او چار آوارا کر دے چک چک کے بابے نو منجی دے بابی دے انتے میرے ہاتھ جی قرآن ہی ایو جے پنجی سال بھی بیٹھے رہے تے منجی شاہ رہ دی آباد رہو مقام محمود خالی ہے صدقے جانا ہے میرے نبی بس بنا اللہ نے عزل دا چھڑے بنا کیوں چھڑے صرف اس واسطے کرسی خالی ہوئے تے جان کولو لنگے ایوے بندے پوچھ دینے ایتھے کس بینے ایتھے کس بینے اللہ نے مقام محمود خالی رکھے ہیں مصطفیٰ واسطے اوتھے نبی کھلونے کھلونے نبی
ਅੱਲਾਹ ਦੀ ਰਹੀਮੀ ਤੋਂ ਸਦਕੇ ਜਿਸ ਗੁਨਾਹਗਾਰਾਂ ਦਾ ਇੰਤਜ਼ਾਮ ਪਹਿਲੇ ਕਰ ਛੜਿਆ। ਅੱਛਾ ਤੁਸੀਂ ਦੱਸੋ ਸਿਫਾਰਿਸ਼ ਮਾਸੂਮ ਦੀ ਕਰੀ ਦੀ? ਮਾਸੂਮ ਸਿਫਾਰਿਸ਼ ਕਰਦਾ ਕਰਨੀ ਕੀ ਦੀ? ਗੁਨਾਹਗਾਰਾਂ ਦੀ। ਨਬੀ ਮੁਕਾਮੇ ਮਹਿਮੂਦ ਤੇ ਖਲੋਣਗੇ, ਖਲੋਣ ਹੀ ਖਲੋਣ। ਮੈਨੂੰ ਮੌਲਵੀ ਕਹਿਣ ਲੱਗਾ ਤੁਸੀਂ ਨੀ ਦੁਆ ਕਰਦੇ, ਇਹ ਜਿਹੜੀ ਅਸੀਂ ਕਰਨੇ ਆ। ਕਹਿ ਅੱਲਾਹ ਤੂੰ ਮੁਹੰਮਦ ਕੋ ਮੁਕਾਮੇ ਮਹਿਮੂਦ ਪਰ ਖੜਾ ਕਰ। ਮੈਂ ਕਿਹਾ ਸਿਆਣੇ ਨੂੰ ਏਡੇ ਸਿਆਣੇ ਮੈਂ ਜੀ, ਮੈਂ ਕਰਾਂਗੇ ਕਰਾਂਗੇ ਕਦੋਂ? ਮੈਂ ਕਿਹਾ ਜਦੋਂ ਟਾਈਮ ਆਏਗਾ। ਕਿਹੜਾ ਟਾਈਮ ਆਉਣਾ? ਮੈਂ ਹਜੇ ਗੱਲ ਕੀਤੀ ਹੈ ਕਈ ਵਾਰੀ ਦੱਸੀ, ਉਹ ਤਾਂ ਉੱਠ ਪੱਛੇ ਤੂੰ ਉੱਠ ਪਰਾ ਮੂੰਹ ਕਰ ਬੰਦਿਆਂ ਦਾ ਵੇਖ ਲੈ ਸਾਰੇ। ਮੈਂ ਕਿਹਾ ਮੌਲਵੀ ਮੈਂ ਦੁਆ ਕਰਨਾ ਤੂੰ ਆਮੀਨ ਆ। ਮੈਂ ਕਿਹਾ ਯਾਰ ਲੈ ਇਸ ਮੁੰਡੇ ਨੂੰ ਪੋਤਰਾ ਦੇ। ਜਿਹੜੇ ਬੰਦੇ ਨੂੰ ਅੰਦਰੋਂ ਸੌੜ ਪਈ ਇੱਕ ਮੈਂ ਕਸੀਦਾ ਸੁਣਾ। ਅੰਦਰ ਸੌੜ ਵੀ ਹੁੰਦੀ ਹੈ। ਨਵੀਦ ਆਸ਼ ਬੈਠਾ ਸੀ ਤੇ ਇੱਕ ਬੰਦਾ ਪਿਆ ਪੜ੍ਹਦਾ ਸੀ। ਉਹ ਪੜ੍ਹ ਕੇ ਹਟਿਆ ਲਾਹੌਰ ਤੋਂ, ਮਗਰੋਂ ਨਵੀਦ ਨੇ ਪੜ੍ਹਨਾ ਸੀ, ਆਤ ਨਹੀਂ ਗਿਆ। ਕੋਈ ਗੱਲ ਨਹੀਂ, ਮੈਂ ਸਪੀਕਰ 'ਚ ਪਿਆ। ਉਹ ਮਗਰ ਬੈਠਾ ਲਾਹੌਰ ਪਿੱਛੇ ਸਾਹ, ਉਹ ਅੰਦਰ ਬੜਾ ਤੰਗ ਸੀ। ਮੈਂ ਆਪਣਾ ਛੇਤੀ ਉਹ ਹਟਿਆ, ਉੱਠਿਆ ਨਵੀਦ, ਦੋ ਆਵਾਜ਼ਾਂ ਮਾਰੀਆਂ, ਸੁਰੀਲਾ ਬਣਿਆ, ਦੋ ਆਵਾਜ਼ਾਂ ਮਾਰੀਆਂ ਤੇ ਕਹਿਣ ਲੱਗਾ ਯਕੀਨ ਕਰੋ ਮਜਲਿਸ ਦੀ ਬਰਕਤ ਵੇਖ ਲਓ, ਮੈਨੂੰ ਥੱਲੇ ਬੈਠਿਆ ਤਰਾਟਾਂ ਪੀਆਂ ਪੈਂਦੀਆਂ, ਮੈਂ ਠੀਕ ਹੋ ਗਿਆ। ਮੈਂ ਤੈਨੂੰ ਇਹੋ ਹੀ ਤਰਾਟਾਂ ਸਨ। ਕਈਆਂ ਬੰਦਿਆਂ ਨੂੰ ਤਰਾਟਾਂ ਹੁੰਦੀਆਂ ਨੇ ਮੁਸੀਕੀ ਦੀਆਂ। ਜਿਹੜੇ ਬੰਦੇ ਨੇ ਕਸੀਦਾ ਨਵੀਦ ਆਸ਼ਿਕ ਕੋਲ ਸੁਣਨਾ, ਉਹਦਾ ਤੇਲੇ ਨਾ ਪਈ ਉਹ ਪੜ੍ਹੇ, ਉਹਦਾ ਹੁਣ ਇਹ ਹੱਕ ਨਹੀਂ ਬਣਦਾ ਵੀ ਉਹ ਦੁਆ ਕਰੇ ਵੀ ਇਹ ਪੜ੍ਹੇ। ਅਜੇ ਇਹ ਦੁਆ ਬਣਦੀ ਹੈ ਵੀ ਇਹ ਛੱਡੇ। ਪੜ੍ਹਨਾ ਜੂ ਮੇਰੇ ਤੋਂ ਦੱਸੋ, ਇਹਦਾ ਮਤਲਬ ਦੁਆ ਦਾ ਵੀ ਟਾਈਮ ਹੁੰਦਾ। ਅਜੇ ਦੁਆ ਇਹ ਵਿੱਚ ਮੌਲਵੀ ਛੱਡੇ, ਮੇਰੀ ਛੱਡਣ ਦੀ ਕਰੋ ਹਾਂ। ਤੇ ਜੇ ਐਲਾਨ ਹੋਇਆ ਹੁੰਦਾ ਪਹਿਲਾਂ ਮੌਲਵੀ ਪੜ੍ਹਨਾ ਤੇ ਫਿਰ ਨਵੀਦ ਪੜ੍ਹਨਾ, ਪੜ੍ਹਨਾ ਨਵੀਦ ਹਰ ਸੂਰਤ ਬਾਅਦ ਵਿੱਚ, ਤੇ ਫਿਰ ਐਲਾਨ ਤੋਂ ਪਹਿਲਾਂ ਦੁਆ ਕਰਨੀ ਚਾਹੀਦੀ, ਯਾ ਅੱਲਾ ਛੇਤੀ ਮੌਲਵੀ ਆਵੇ, ਉਹ ਜਾਏ ਤੇ ਫਿਰ ਨਵੀਦ ਵੀ ਪੜ੍ਹੇ। ਇਹਦਾ ਮਤਲਬ ਜੋ ਨਵੀਦ ਦਾ ਸ਼ੌਕ ਪਹਿਲਾਂ ਮੇਰੀ ਦੁਆ ਕਰੇ ਖਾਂ। ਦੁਆ ਦੀ ਤਰਤੀਬ ਹੁੰਦੀ ਹੈ, ਪਹਿਲਾਂ ਇੱਕ ਕਰੀ ਦੀਏ ਫਿਰ ਅਗਲੇ ਦੀ ਕਰੀ ਦੀਏ। ਕਿਆਮਤ ਵਾਲੇ ਦਿਨ ਮੇਰੇ ਨਬੀ ਨੇ ਮੁਕਾਮੇ ਮਹਿਮੂਦ ਤੇ ਖਲੋਣਾ, ਮੇਰੇ ਹੱਥ 'ਚ ਕੁਰਾਨ ਹੀ। ਕਿਆਮਤ ਆ ਹੀ ਨਹੀਂ ਸਕਦੀ ਜਦੋਂ ਤੱਕ ਪਹਿਲਾਂ ਮਾਦੀ ਨਾ। ਠੀਕ ਹੈ,
ਮੈਂ ਚੋਰੀ ਨਹੀਂ ਸੀ ਕੀਤੀ, ਅੰਦਰ ਸੁਣਦਾ ਸਾਂ। ਅਜ਼ੀਜ਼ਾਂ ਨੇ ਗ੍ਰਾਮੀ ਕਦਰ, ਮੁਕਾਮੇ ਮਹਿਮੂਦ ਮੇਰੇ ਨਬੀ ਦਾ, ਕੱਲ ਵੀ ਮੇਰੇ ਨਬੀ ਕੋਲ ਸੀ, ਅੱਜ ਵੀ ਮੇਰੇ ਨਬੀ ਕੋਲ। ਪੰਜਾਬੀ ਤਾਂ ਸਭ ਮੁਕਾਮੇ ਮਹਿਮੂਦ ਕਿਹਨੂੰ, ਜਿਸ ਚਬੂਤਰੇ ਤੇ ਖਲੋ ਕੇ ਐਸੇ ਗੁਨਾਹਗਾਰ ਜਿਹੜੇ ਨਬੀ ਨੂੰ ਪਸੰਦ ਹੋਣ, ਪੱਕੀ ਪੈ ਕਰਨਾ ਸਾਰੇ ਗੁਨਾਹਗਾਰ ਨਹੀਂ। ਮੌਲਵੀ ਕਹਿੰਦਾ ਨਾ ਉਮਤੀ ਉਮਤੀ, ਮੇਰੇ ਅੱਲਾ ਮੇਰੀ ਉਮਤ ਨੂੰ ਬਖਸ਼ਣ, ਮੇਰੇ ਅੱਲਾ ਮੇਰੀ ਉਮਤ ਨੂੰ ਬਖਸ਼ਣ। ਕਿਹੜੀ ਉਮਤ ਜਿਸ ਨਾਲ ਦਾ ਕੋਈ ਨਵਾਸਾ ਛੱਡਿਆ? ਕਿਹੜੀ ਉਮਤ ਦੀ ਗੱਲ ਕਰਨਾ? ਜਿਹੜੇ ਗੁਨਾਹਗਾਰ ਕੋਲੋਂ ਗੁਨਾਹ ਹੋ ਗਏ ਨੇ, ਲੇਕਿਨ ਮੇਰੇ ਨਬੀ ਨੂੰ ਉਹ ਚੰਗਾ ਲੱਗਦਾ ਹੈ। ਹੋਵੇ ਗੁਨਾਹਗਾਰ, ਮਲਾਇਕਾ ਜਹੰਨਮ ਵੱਲ ਖੜਦੇ ਹੋਣ, ਮੁਕਾਮੇ ਮਹਿਮੂਦ ਦਾ ਮੰਜ਼ਿਲ ਜਿੱਥੇ ਖਲੋ ਕੇ ਨਬੀ ਆਖਣ ਗਏ, ਇਹਨੂੰ ਕਿੱਥੇ ਲੈ ਚੱਲੇ? ਸਰ ਉਠਾਓ, ਉਹ ਇਹਨੂੰ ਕਿੱਥੇ? ਉਹਨਾਂ ਹਜੇ ਇਹਦੇ ਅਮਾਲ ਚ ਨੇਕੀਆਂ ਘੱਟ ਗਈਆਂ, ਬੁਰਾਈਆਂ ਵੱਧ ਗਈਆਂ, ਲਿਹਾਜ਼ਾ ਜਹੰਨਮ ਵੱਲ ਲੈ ਜਾ ਰਿਹਾ। ਇਹਨੂੰ ਆਦੇ ਨੀ ਮੁਕਾਮੇ ਮਹਿਮੂਦ, ਜਿੱਥੇ ਖਲੋ ਕੇ ਨਬੀ ਆਖਣ। ਛੱਡੀਏ ਫਿਰ ਉਹ ਮੁਹੰਮਦ ਨਹੀਂ, ਜਾਵਾ ਮੁਸਤਫਾ ਨੂੰ ਪੁੱਛਣ ਦੀ ਅਥਾਰਟੀ ਕਿਸੇ ਮਲਕ ਕੋਲ ਨਹੀਂ। ਇਸ਼ਾਰੇ ਨਾਲ ਛੱਡ ਦਿਓ, ਅੱਜ ਬੰਦੇ ਛੁਡਾਉਣੇ ਹਰ ਚੌਧਰੀ ਦਾ ਕੰਮ ਨਹੀਂ। ਮੈਂ ਆਪਣੀ ਜ਼ੁਬਾਨ ਇਸਤੇਮਾਲ ਕਰ ਰਿਹਾ, ਪੰਜਾਬ ਦੀ। ਆਦਮ ਤੋਂ ਲੈ ਕੇ ਈਸਾ ਤੱਕ ਬੜੇ ਬੜੇ ਚੌਧਰੀ ਗੁਜ਼ਰੇ ਨੇ। ਚੌਧਰੀ ਮੈਂ ਸੁਣਿਆ ਸੀ ਬੰਗਾਲੀ ਦਾ ਲਫ਼ਜ਼ ਹੈ ਚੌਧਰੀ, ਇਹਦਾ ਮੈਂ ਬਰਦਾਸ਼ਤ ਕਰਨ ਵਾਲਾ। ਜਿੰਨੀ ਵੱਡੀ ਕਿਸੇ ਦੀ ਬਰਦਾਸ਼ਤ ਹੋਵੇ ਓਡਾ ਵੱਡਾ ਚੌਧਰੀ ਹੁੰਦਾ। ਚੌਧਰੀ ਹੁੰਦੇ ਨੇ ਜਿਨ੍ਹਾਂ ਦੇ ਪੱਠੇ ਲੋਕ ਲੈ ਜਾਂਦੇ। ਸਾਡੇ ਇਲਾਕੇ 'ਚ ਇੱਕ ਸਤਰਾ ਥਾਣੇ ਵਿੱਚ ਪਿੰਡ ਭਿੱਖੀ, ਉੱਥੇ ਜਿਹੜੇ ਚੌਧਰੀ ਨੇ ਉਹਨਾਂ ਦੀ ਆਲ ਮਸ਼ਹੂਰ ਹੈ ਅੰਨੇ। ਤੁਸੀਂ ਜਾ ਕੇ ਪੁੱਛ ਲਓ ਅੰਨਿਆਂ ਦਾ ਡੇਰਾ ਕਿਹੜਾ, ਉਹ ਆਪ ਆਖਣ ਗਿਆ ਜੀ। ਪੱਕੀ ਗੱਲ ਮੈਂ ਕਰਦਾ, ਲੱਗੇ ਜਾਓ ਐਂ ਸਤਰਾ ਦੇ ਕਰੀਬ, ਮੀਂਹ ਵਾਲੇ ਬੰਗਲੇ ਦੇ ਕਰੀਬ ਜਾ ਕੇ ਖਾਲਦ ਨਾ ਨਜ਼ਰ ਨਾ ਮੇਰੇ ਯਾਰ ਨੂੰ ਸਰ ਚੰਗੇ ਪਰੇ ਨੂੰ ਵਿਚਾਰੇ ਜਾ ਕੇ ਪੁੱਛੋ ਤੁਸੀਂ ਵੀ ਅੰਨਿਆਂ ਦਾ ਕਰੋ ਡੇਰਾ ਕਿੱਥੇ ਨੇ, ਅੰਨਿਆਂ ਦਾ ਸ਼ਾਲਰ ਕਿੱਥੇ ਹੋਣਾ ਵਾ। ਉਹ ਮਿਲ ਪੈਂਦੇ ਨੇ, ਆਓ ਭਾਈ ਜੀ ਅਸੀਂ ਹੋਈ ਅੰਨੇ। ਉਹਨੂੰ ਮੈਂ ਪੁੱਛਿਆ ਤੁਹਾਨੂੰ ਅੰਨੇ ਕਿਉਂ ਆਉਂਦੇ? ਉਸ ਆਖਿਆ ਸਾਨੂੰ ਦੱਸਿਆ ਵੀ ਸ਼ਰਮ ਆਉਂਦੀ ਹੈ ਬੰਦੇ ਨੂੰ ਪੁੱਛ ਲਓ ਜਿਹੜੇ ਆਉਂਦੇ। ਇੱਕ ਬੰਦੇ ਨੂੰ ਮੈਂ ਪੁੱਛਿਆ ਕਿਉਂ ਆਉਂਦੇ ਹੋ, ਤੇ ਗੁੱਸਾ ਵੀ ਕਰਦੇ। ਉਹ ਨਾ ਕਹਿਣਗੇ ਪੈਲੀਆਂ ਪਿੰਡ ਦੇ ਨੇੜੇ ਨੇ, ਬੀਬੀਆਂ ਸਾਗ ਖੋ ਕੇ ਲੈ ਜਾਂਦੀਆਂ ਨੇ, ਡੰਗਰ ਇੱਥੇ ਨਹਾਉਣ ਵਾਲੇ ਨਹਾਉਂਦੇ ਨੇ, ਇੱਥੇ ਬਾਲ ਪੈਲੀਆਂ ਉਜਾੜਦੇ ਨੇ, ਇਹ ਕਿਸੇ ਨੂੰ ਆਉਂਦੇ ਕੱਖ ਨੇ। ਲੋਕਾਂ ਆਖਿਆ, ਲੋਕ ਫਿਰ ਇਹ ਨਾ ਕਿਸੇ ਆਖਿਆ ਵੀ ਚੰਗੇ ਨੇ। ਸਦਕੇ ਸਦਕੇ ਹਰਾਮ ਹੈ ਜੋ ਕਿਸੇ ਨੂੰ ਚੰਗੇ ਆਖਿਆ ਹੋਵੇ। ਬਰਦਾਸ਼ਤ ਕਰਦੇ ਤੇ ਜਿਹੜੇ ਉੱਥੇ ਬੀਬੀ ਨੂੰ ਸਿਰ ਤੇ ਪਟੜੀ ਤੇ ਸੋਟਾ ਤੇ ਕਨਾਲੀ ਸਾਬਣ ਵਾਲੀ ਵੇਖ ਲੈਣ ਤੇ ਮੋਟਰ ਤੇ ਬੀਬੀ ਆਉਂਦੀ ਹੋਵੇ ਤੇ ਉੱਥੋਂ ਹੀ ਸ਼ੁਰੂ ਹੋ ਜਾਣ, ਤੁਹਾਡੇ ਵਾਸਤੇ ਲਵਾਈ ਹੈ ਮੋਟਰ, ਤੁਸੀਂ ਪਾਣੀ ਦਾ ਖਤਰਾ ਹੈਗਾ ਨਾ ਜਾਣ ਦਿਆ, ਜੇ ਮੁਸੀਬਤ ਨੂੰ ਫੜ ਦਿੱਤੇ ਆ ਇੱਕ ਵਾਰੀ ਢੂਹ ਹੋਵੇ ਤੇ 25 ਰੁਪਈਏ ਜਾਂਦੇ ਨੇ। ਸਾਡੇ ਪਿੰਡ ਸੀ ਉਦੋਂ ਪਿੰਜਰ ਹੁੰਦੇ ਸਨ ਨਾ, ਪਰ ਢੂਹ ਢੂਹ ਕਰਦੇ ਆਉਂਦਾ ਸੀ, ਬੀਬੀ ਘਰ ਜਾ ਕੇ ਕੱਪੜੇ ਧੋਇਆ ਕਰੋ, ਇੱਕ ਵਾਰੀ ਢੂਹ ਹੋਵੇ ਤੇ 25 ਰੁਪਈਏ ਲੈ। ਚੌਧਰੀ ਬੜੇ ਬੜੇ ਗੁਜ਼ਰੇ ਨੇ, ਲੇਕਿਨ ਜਿਹੜੀ ਪੱਗ ਮੇਰੇ ਨਬੀ ਦੇ ਸਿਰ, ਪੁਰਾਣੇ ਬਜ਼ੁਰਗ ਆਂਦੇ ਨੇ ਚਦਰਾ ਹੁੰਦੀ ਹੈ ਔਲਾਦ ਦੇ ਸਿਰ ਤੇ। ਉਹ ਚੌਧਰੀ ਪਿਛਾ ਵੀ ਬੜੇ ਗੁਜ਼ਰੇ ਨੇ, ਲੇਕਿਨ ਨੂੰਹ ਦੇ ਮੁੰਡੇ ਵਰਗੇ ਵੀ ਨਿਕਲ ਪਏ ਨੇ। ਮੁਹੰਮਦ ਦੀ ਪੱਗ ਤਾਂ ਉੱਚੀ ਹੈ, ਕਿਸੇ ਪੁੱਤਰ ਦਾ ਨਾਂ ਹਸਨ ਹੈ, ਕਿਸੇ ਪੁੱਤਰ ਦਾ ਨਾਂ ਹੁਸੈਨ ਹੈ। ਔਲਾਦ ਦੀ ਐਡੀ ਲਾਇਕ ਕਿਸੇ ਦੀ ਨਹੀਂ ਗੁਜ਼ਰੀ। ਮੇਰੇ ਅਜ਼ੀਜ਼ਾ ਸਾਬਕਾ ਨਬੀਆਂ ਦੀਆਂ ਕੁਰਬਾਨੀਆਂ ਜਿਹਨਾਂ ਜ਼ਿੰਮੇ ਲਈਆਂ, ਉਹ ਹੈ ਔਲਾਦ ਦੇ ਰਸੂਲ। ਆ ਜਿਹੜੀ ਪੱਗ ਹੈ ਨਾ ਸ਼ਫਾਅਤ ਦੀ, ਇਹ
ਪਿਛਲੀਆਂ ਉਮਤਾਂ ਵਿੱਚੋਂ ਵੀ ਕਿਸੇ ਨਬੀ ਬੰਦੇ ਚਾਰ ਬਖਸ਼ਵਾਣੇ ਹੋਏ ਤੇ ਉਹ ਵੀ ਤਰਲਾ ਮੇਰੇ ਨਬੀ ਦਾ ਕਰਨਾ ਹੈ ਤੇ ਮੇਰੇ ਵੀ ਚਾਰ ਕਢਾ ਛੜੀ ਮੇਰੇ ਵੀ ਆ ਚਾਰ ਕਢਾ ਛੜੀ ਆਖਣਾ ਉਸ ਮੇਰੇ ਨਬੀ ਨੂੰ 5 ਲੱਖ ਰੁਪਇਆ ਥਾਣੇਦਾਰ ਨਾ ਲਵੇ ਤੇ ਲੋਕ ਉਸ ਬੰਦੇ ਨੂੰ ਆਉਂਦੇ ਨੇ ਪੈਸੇ ਨੀ ਉਹ ਲੈਂਦਾ ਨਾ ਉਸ ਲੈਣੇ ਨੀ ਜੇ ਪੈਸੇ ਬਚਾਉਣੇ ਨੀ ਤੇ ਬੰਦੇ ਛੁਡਾਉਣੇ ਨੀ ਪੈਸੇ ਬਚਾਉਣੇ ਨੀ ਤੇ ਬੰਦੇ ਛੁਡਾਉਣੇ ਨੀ ਤੈਨੂੰ ਮੈਂ ਬੰਦਾ ਦੱਸਣਾ ਉਹ ਬੰਦਾ ਲੈ ਜਾ ਬੰਦਾ ਲੈ ਕੇ ਬੰਦਾ ਆਪਣੇ ਉਹ ਵੇਹਦੇ ਹਿਸਾਬ ਨੂੰ ਲਾ ਲੈਂਦਾ ਕਿ ਬੰਦੇ ਛੁੱਟ ਜਾਣਗੇ ਜਦੋਂ ਅਗਲਾ ਅਫਸਰ ਆਉਂਦਾ ਉਹ ਬਿਸਮਿਲਾ ਜਦੋਂ ਬਿਸਮਿਲਾ ਦੇ ਮਹਿਣੇ ਆਉਂਦੇ ਨੇ ਉਹਦੇ ਨਾਲ ਮੇਰੀ ਗੱਲ ਮੁਜਰਮ ਨੇ ਖੜੇ ਨੇ ਛੱਡ ਦੇ ਉਹ ਆਂਦਾ 5 ਲੱਖ ਵੀ ਦਿੰਦੇ ਸਾਰੇ ਇਹਨਾਂ ਨੂੰ ਕੁਰਾਨ ਚੁਕਾਓ ਸਾਰੇ ਇਲਾਕੇ ਦੇ ਕੌਂਸਲਰ ਮੇਰੇ ਕੋਲ ਪਹੁੰਚੇ ਨੇ ਮੈਨੂੰ ਕਸਮ ਇਸ ਅੱਲਾ ਦੀ ਮੈਂ ਕਦੀ ਨਾ ਛੱਡਦਾ ਪਰ ਲੈ ਜਾਓ ਤੁਸੀਂ ਆ ਆਬਾਦ ਰਹੋ ਇਹਨੂੰ ਸ਼ਫਾਤ ਆਉਂਦੇ ਨਹੀਂ ਇਹਨੂੰ ਸ਼ਫਾਤ ਆਉਂਦੇ ਨਹੀਂ ਬੜੇ ਬੜੇ ਫੜੇ ਬੰਦੇ ਇਸ਼ਾਰੇ ਨਾਲ ਜਿਹੜਾ ਛੁੜਾਏ ਮੁਹੰਮਦ ਹੈ ਤੇ ਜਿੱਥੇ ਖਲੋ ਕੇ ਛੁੜਾਏ ਮੁਕਾਮ ਮਹਿਮੂਦ ਹੈ ਇਹ ਮੌਜਦਾ ਲੋਕਾਂ ਨੂੰ ਦੇਖਣਾ ਸੀ ਬਰੋਜ਼ੇ ਮਾਸ਼ਰ ਮਗਰ ਸਦਕਾ ਜ਼ਹਰਾ ਦੇ ਚੰਨ ਤੋਂ ਜਿਸ 3 ਸ਼ਬਾਨ ਨੂੰ ਫੁਤਰਤ ਨੂੰ ਛੁੜਾ ਕੇ ਆਖਿਆ ਮੇਰੀ ਮਾਂ ਦੀ ਗੋਦ ਮੁਕਾਮ ਮਹਿਮੂਦ ਹੈ ਇੱਕ ਲਫ਼ਜ਼ ਪੰਜਾਬੀ ਦਾ ਬੋਲ ਕੇ ਯਾਰ ਸੁਣਨ ਲੱਗਾ ਫਿਰ ਲੋਕ ਆਉਂਦੇ ਨੇ ਵੀ ਯਾਰ ਇੰਜ ਨਹੀਂ ਇਸ਼ਾਰਿਆਂ ਨਾਲ ਸਾਰਿਆਂ ਬੰਦੇ ਨੇ ਨਾ ਛੁੜਾ ਸਕਦੇ ਇਹ ਪੰਜਾਬੀ ਦਾ ਲਫ਼ਜ਼ ਇਸਤੇਮਾਲ ਕਰਨ ਲੱਗਾ ਜੁਮਲਾ ਮੋਹਤਰ ਸਾਨੂੰ ਸਮਝਾ ਲੋਕ ਆਉਂਦੇ ਨੇ ਜਨਾਬ ਇਸ਼ਾਰਿਆਂ ਨਾਲ ਬੰਦੇ ਛੁੜਾਉਣੇ ਹੋਣ ਤੇ ਫਟੀਕਾਂ ਚੱਲਣੀਆਂ ਪੈਂਦੀਆਂ ਇਸ਼ਾਰੇ ਨਾਲ ਬੰਦੇ ਛੁੜਾਉਣੇ ਹੋਣ ਤੇ ਫਟੀਕਾਂ ਚੱਲਣੀਆਂ ਪੈਂਦੀਆਂ ਨੇ ਕਿਉਂ ਲੋਕ ਆਉਂਦੇ ਨੇ ਚੌਧਰੀ ਨੇ ਸੀਨੇ ਤੇ ਹੱਥ ਰੱਖੇ ਹੈ ਕਿ ਤੇਰੇ ਬਦਮਾਸ਼ ਸਾਰੇ ਦੁਸ਼ਮਣ ਨੇ ਮਫਰੂਰ ਤੇਰੇ ਦੁਸ਼ਮਣ ਨੇ ਇਸ਼ਤਿਹਾਰੀ ਤੇਰੇ ਦੁਸ਼ਮਣ ਨੇ ਕੋਈ ਮੇਰੇ ਲੋਕ ਵਧੇਗਾ ਤੇ ਤੇਰੇ ਹਲਾਏਗਾ ਇਸ ਸਾਰੀ ਦੁਸ਼ਮਣੀ ਇਸ ਅਫਸਰ ਦੀ ਆਪਣੇ ਮੁੱਲ ਨਹੀਂ ਆਪਣੇ ਖਾਤੇ ਪਾਈਏ ਇਹਦੇ ਦੁਸ਼ਮਣਾਂ ਕੇ ਜਦੋਂ ਆਉਂਦਾ ਹੈ ਚੌਧਰੀ ਆਉਂਦਾ ਹੈ ਲੋਕਾਂ ਦੇ ਨਾ ਫਟੀਕਾਂ ਚੜਣੀਆਂ ਪੈਂਦੀਆਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਰਾ ਜ਼ਮਾਨਾ ਅੰਦਰ ਰਸੂਲ ਨੂੰ ਮੁਕਾਮੇ ਮਹਿਮੂਦ ਤੇ ਖਲੋ ਤੇ ਸਾਡੀ ਸ਼ਫਾਤ ਕਰ ਕਦੀ ਇਹ ਵੀ ਸੋਚਿਆ ਮੁਹੰਮਦ ਨੇ ਫਟੀਕਾਂ ਕਿੰਨੀਆਂ ਚੜੀਆਂ ਪੁੱਤਰ ਕਤਲ ਹੈ ਉਹਦੇ ਮੁਸਤਫਾ ਦੇ ਤੀਆਂ ਰੁਣੀਆਂ ਨੀ ਮੁਸਤਫਾ ਦੀਆਂ ਤੇਰਾ ਕੀ ਖਿਆਲ ਹੈ ਮੁਕਾਮੇ ਮਹਿਮੂਦ ਤੇ ਮੁਹੰਮਦ ਸੌਖੇ ਖਲੋਤੇ ਨੇ ਖੁਦਾ ਦੀ ਕਸਮ ਜਿਹੜੇ ਵੇਲੇ ਸੌਦਾ ਜੰਨਤ ਦਾ ਹੋਇਆ ਨਾ ਜੰਨਤ ਦੇ ਸੌਦੇ ਵਿੱਚ ਅਕਬਰ ਦੀ ਜਵਾਨੀ ਮੁਕਾਮੇ ਮਹਿਮੂਦ ਦੇ ਸੌਦੇ ਵਿੱਚ ਅਲੀ ਅਸਗਰ ਦੀ ਮਾਸੂਮੀਅਤ ਖੁਦਾ ਦੀ ਕਸਮ ਕਾਸਮ ਦੇ ਜਿਸਮ ਦੇ ਟੁਕੜੇ ਸਾਰੀਆਂ ਕੁਰਬਾਨੀਆਂ ਤੇ ਸ਼ਬੀਰ ਹਾਂ ਕੀਤੀ ਹੈ ਸ਼ਬੀਰ ਹਾਂ ਕੀਤੀ ਹੈ ਜਦੋਂ ਨਿਦਾਈ ਨਾ ਜ਼ਹਰਾ ਦੀਆਂ ਧੀਆਂ ਦੀਆਂ ਚਾਦਰਾਂ ਅਜੇ ਰਸੂਲ ਪਾਕ ਦਾ ਮੂੰਹ ਥੱਲੇ ਨਹੀਂ ਸੀ ਹੋਇਆ ਜਿੰਨਾ ਬੇ ਜ਼ੈਨਬ ਦੀ ਆਵਾਜ਼ ਆਈ ਨਾਨਾ ਸਿਰ ਚੁੱਕ ਤੈਨੂੰ ਮੁਕਾਮ ਮਹਿਬੂਬ ਤੇ ਨਾ ਖਲਾਰਾ ਤੇ ਮੇਰਾ ਨਾਂ ਤੂੰ ਜ਼ੈਨਬ ਰੱਖੇ ਕਿਉਂ ਹੈ ਔਖਾ ਕੰਮ ਪੁੱਤਰਾਂ ਦੀਆਂ ਕੁਰਬਾਨੀਆਂ ਨਹੀਂ ਔਖਾ ਕੰਮ ਧੀਆਂ ਦੀਆਂ ਚਾਦਰਾਂ ਬੰਦਾ ਕਹਿਣ ਲੱਗਾ ਤੁਹਾਡੇ ਬ੍ਰਿਗੇਡੀਅਰ ਰੋਂਦੇ ਨੇ ਤੁਹਾਡੇ ਮੇਜਰ ਰੋਂਦੇ ਨੇ ਤੁਹਾਡੇ ਕਰਨਲ ਰੋਂਦੇ ਨੇ ਤੁਹਾਡੇ ਵਕੀਲ ਰੋਂਦੇ ਨੇ ਤੇ ਰੋਂਦੇ ਵੀ ਬਗੈਰ ਕਿਸੇ ਵਜ੍ਹਾ ਤੋਂ ਮੈਂ ਕਿਹਾ ਵਜ੍ਹਾ ਤੋਂ ਬਗੈਰ ਤੇ ਬੰਦਾ ਨਹੀਂ ਰੋਂਦਾ ਕਿਉਂ ਇਸਦੀ ਗੱਲ ਕਰਨ ਕਹਿਣ ਲੱਗਾ ਮੈਂ ਇੱਕ ਮਜਲਿਸ ਤੇ ਗਿਆ ਬਗੈਰ ਵਜ੍ਹਾ ਤੋਂ ਬੰਦੇ ਰੋਂਦੇ ਮੈਂ ਵੇਖਿਆ ਮੈਂ ਕਿਹਾ ਕਿਵੇਂ ਕਹਿਣ ਲੱਗਾ ਕੋਈ ਗੱਲ ਨਹੀਂ ਕਾਲਾ ਕੱਪੜਾ ਗਲ ਚ ਪਾ ਕੇ ਇੱਕ ਬੰਦਾ ਉੱਠਿਆ ਉਹ ਸਿਰਫ ਉੱਠ ਕੇ ਆਖਿਆ ਸ਼ਾਮ ਬੰਦਾ
ਅੰਦਰ ਰੋਣ ਲੱਗ ਪੈਂਦੇ ਆ, ਤੁਸੀਂ ਤੁਹਾਨੂੰ ਕੀ ਹੋ ਗਿਆ? ਮੈਂ ਕਿਹਾ ਤੇਰੇ ਨਾਲ ਕੀ ਦੱਸਾਂ, ਤੈਨੂੰ ਪਤਾ ਹੀ ਨਹੀਂ ਉਹ ਸ਼ਾਮ ਜਾਣ ਵਾਲੀ ਕੌਣ ਹੈ, ਅੱਗੇ ਸ਼ਾਮ ਦਾ ਮਾਹੌਲ ਕੀ ਹੈ, ਤੈਨੂੰ ਕੀ ਪਤਾ? ਜਦੋਂ ਤੱਕ ਤੈਨੂੰ ਮਾਰਫਤ ਨਾ ਹੋਵੇ ਤੈਨੂੰ ਕਿਉਂ ਕਿਵੇਂ ਪਤਾ ਲੱਗਿਆ ਕਿਵੇਂ ਰੋਂਦੇ ਆ? ਮੈਂ ਇਹਨਾਂ ਈਦ ਦੇ ਦਿਨਾਂ 'ਚ ਕਹਿ ਰਿਹਾ, ਅੱਜ ਤੀਸਰਾ ਦਿਨ ਈਦ ਦਾ, ਅੱਜ ਵੀ ਲੋਕ ਈਦ ਮਰੂ ਹੈ, ਅੱਜ ਟਰੂ ਤੇ ਮਰੂ, ਅੱਜ ਲੋਕ ਮਰੂ ਮਨਾ ਰਹੇ ਨੇ। ਖੁਦਾ ਦੀ ਕਸਮ ਸਲਾਮ ਪੇਸ਼ ਕਰਾਂ, ਤੀਸਰਾ ਦਿਨ ਹੋਇਆ, ਮੈਂ ਸਲਾਮ ਪੇਸ਼ ਕਰ ਰਿਹਾ ਆਪਣੇ ਨੌਜਵਾਨਾਂ ਨੂੰ, ਆਪਣੀਆਂ ਧੀਆਂ ਨੂੰ। ਮੈਂ ਹੈਰਾਨ ਹਾਂ, ਸਾਡੇ ਮੁੰਡੇ ਵੀ ਸੋਹਣੇ ਨੇ, ਘੱਟ ਨਹੀਂ, ਕ੍ਰਿਕਟ ਇਹਨਾਂ ਨੂੰ ਖੇਡਣੀ ਆਉਂਦੀ ਹੈ, ਪਾਣੀ ਵੀ ਖਾ ਸਕਦੇ ਨੇ, ਅੰਗਰੇਜ਼ੀ ਇਹਨਾਂ ਨੂੰ ਵੀ ਆਉਂਦੀ ਹੈ। ਖੁਦਾ ਦੀ ਕਸਮ, ਲੋਕਾਂ ਪ੍ਰੋਗਰਾਮ ਬਣਾਏ ਸਨ, ਪੁੱਤਰ ਪਹਿਲਾਂ ਫਿਰੇ ਨੇ ਈਦ ਵਾਲੇ ਦਿਨ, ਅਤੇ ਧੀਆਂ ਨੇ ਆਖਿਆ ਸੀ ਅੱਬੂ ਅਸੀਂ ਸਾਰਾ ਦਿਨ ਕੱਲ੍ਹ ਈਦ ਕਰ ਰਹੀ ਹਾਂ, ਅਤੇ ਈਦੋ ਅਗਲੇ ਪਲ ਕਰੂ ਜਾਂ ਮਰੂ ਤੈਨੂੰ, ਸਾਨੂੰ ਹੈਡਮਰ ਵਾਲੇ ਲੈ ਕੇ ਜਾਣਾ ਜੀ। ਕਿਸੇ ਧੀ ਨੇ ਕੋਈ ਗੱਲ ਨਹੀਂ, ਬਾਪ ਦਾ ਕੰਮ ਹੁੰਦਾ ਹੈ ਧੀਆਂ ਪੁੱਤਰਾਂ ਦੇ ਆਖੇ ਉਹਨਾਂ ਦੀ ਸਹੂਲਤਾਂ ਮੁਯੱਸਰ ਕਰਨੀਆਂ। ਖੁਦਾ ਦੀ ਕਸਮ ਕੋਈ ਗੱਲ ਨਹੀਂ, ਜਿਹੜੇ ਗਏ ਨੇ ਕੋਈ ਗੱਲ ਨਹੀਂ, ਜਾਣਾ ਚਾਹੀਦਾ, ਜਾਣਾ ਚਾਹੀਦਾ ਸੀ। ਵਿੱਚੋਂ ਸਲਾਮ ਪਿਆ ਪੇਸ਼ ਕਰਨਾ ਉਹਨਾਂ ਨੌਜਵਾਨਾਂ ਪੁੱਤਰਾਂ ਅਤੇ ਧੀਆਂ ਨੂੰ ਜਿਹਨਾਂ ਈਦ ਤੋਂ ਅਗਲੇ ਪੜ੍ਹ ਕੇ ਪੁੱਛਿਆ ਮਜਲਿਸ ਨਹੀਂ ਕਿਤੇ। ਮੇਰਾ ਖਿਆਲ ਹੈ ਉਹਨਾਂ ਨੂੰ ਪਤਾ ਸੀ ਅੱਜ ਜ਼ਹਰਾ ਦੀਆਂ ਧੀਆਂ ਪਰੇਸ਼ਾਨ, ਅੱਜ ਕੋਹੇ ਚ ਬਹਿ ਕੇ ਧੀਆਂ ਨਾਨੇ ਨੂੰ ਆਉਂਦੀਆਂ ਨੇ ਮਦੀਨੇ ਆ ਗਈ, ਅਸੀਂ ਪਰਦੇਸ ਵਿੱਚ ਲੁੱਟੀਆਂ ਗਈਆਂ, ਈਦ ਦੇ ਦਿਨਾਂ ਵਿੱਚ ਜ਼ਹਰਾ ਦੀਆਂ ਧੀਆਂ ਨੂੰ ਰੋਣ ਆ ਲਿਓ। ਖੁਦਾ ਦੀ ਕਸਮ ਹਲੇ ਬੈਠ ਤੋਂ ਹੀ ਕਿਸੇ ਨੂੰ ਦਰਦ ਨਹੀਂ, ਬਾਕੀ ਤਾਂ ਸਾਰੇ ਜ਼ਮਾਨੇ ਦਾ ਦਰਦ ਹੈ। ਜਿਸ ਬੰਦੇ ਨੂੰ ਪਤਾ ਨਾ ਲੱਗਿਆ ਅਸੀਂ ਕਿਉਂ ਰੋਂਦੇ ਹਾਂ, ਉਹ ਅੱਜ ਈਦ ਦਾ ਤੀਸਰਾ ਦਿਨ, ਅੱਜ ਇੱਕ ਫੇਰਾ ਉਹਨਾਂ ਘਰਾਂ 'ਚ ਲਾਇਆ ਜਿਹਨਾਂ ਘਰਾਂ 'ਚ ਇਸਲਾਮਾਬਾਦ ਤੋਂ ਲਾਸ਼ਾਂ ਗਈਆਂ ਨੇ, ਇਸਲਾਮਾਬਾਦ ਧਮਾਕੇ 'ਚੋਂ ਲਾਸ਼ਾਂ ਗਈਆਂ ਨੇ। ਮੈਂ ਪੁੱਤਰ ਵੇਖੇ ਨੇ ਟੀਵੀ ਦੇ ਖਬਰ ਨਾਮ 'ਚ ਪਾਣੀ ਛਿੜਕਦੇ, ਅਗਰਬੱਤੀਆਂ ਲਾਉਂਦੇ, ਉਹ ਕਾਮਰਾ ਲੈ ਕੇ ਘਰ ਪਹੁੰਚ ਗਿਆ। ਮੈਂ ਕਿਹਾ ਯਾਰ ਲੋਕਾਂ ਨੂੰ ਇਹਨਾਂ ਦੀਆਂ ਧੀਆਂ ਯਾਦ ਨੇ, ਅਲੀ ਦੀਆਂ ਧੀਆਂ ਕੀ ਕਸੂਰ ਕਰ ਬੈਠੀਆਂ? ਪਹਿਲੋ ਮੇਰੇ ਨਾਲ ਖੁਦਾ ਦੀ ਕਸਮ ਉਹ ਗਿਆ ਨਾ ਘਰ, ਤੇ ਜਾ ਕੇ ਕੈਮਰਾ ਅੱਗੇ ਕਰਕੇ ਕਹਿਣ ਲੱਗਾ ਬੇਟੀ ਕੋਈ ਗੱਲ ਕਰ, ਬੇਟੀ ਕੋਈ ਗੱਲ ਕਰ। ਉਸ ਯਤੀਮ ਨੇ ਇੱਕ ਗੱਲ ਕੀਤੀ ਹੈ, ਇੱਥੇ ਸੱਟ ਲੱਗੀ ਹੈ, ਸਿੱਧਾ ਜਿਗਰ ਤੇ ਹੱਥ ਆਇਆ, ਤੇ ਮੂੰਹ ਮੇਰਾ ਕੂਫੇ ਵੱਲ ਮੁੜ ਗਿਆ, ਮੈਂ ਮੁਬਾਲਗਾ ਨਹੀਂ ਕਰ ਰਿਹਾ। ਜਿਹੜੇ ਵੇਲੇ ਉਸ ਬੇਟੀ ਨੇ ਮਾਈਕ ਦੇ ਵਿੱਚ ਮੂੰਹ ਕਰਕੇ ਆਖਿਆ ਅੱਬੂ ਆਉਂਦੇ ਸਨ ਈਦ ਨੂੰ ਆਵਾਂਗਾ, ਕੱਲ੍ਹ ਉਡੀਕਦੇ ਸਨ ਤੇ ਲਾਸ਼ ਆ ਗਈ, ਨਾ ਮੇਰੇ ਕੱਪੜੇ ਆਏ ਨੇ ਨਾ ਮੇਰੇ ਸ਼ੂਜ਼ ਨੇ। ਵੈਰ ਲੋਕਾਂ ਦੇ ਪੈ ਵੀ ਜਾਂਦੇ ਤੇ ਕਦੀ ਮੁੱਕ ਵੀ ਨਹੀਂ ਜਾਂਦੇ, ਬੰਦੇ ਮਾਰ ਕੇ ਵੈਰ ਮੁੱਕ ਜਾਣਾ ਚਾਹੀਦਾ। ਲੋਕ ਛੋਟੇ ਛੋਟੇ ਮਾਰ ਦਿੰਦੇ ਵੀ ਅੱਗੋਂ ਨਸਲ ਅਸਾਂ ਮੁਕਾਣੀ ਹੈ, ਅਲੀ ਅਸਗਰ ਨੂੰ ਮਾਰ ਕੇ ਵੀ ਬੰਦੇ ਨੂੰ ਆਰਾਮ ਨਹੀਂ। ਯਾਰ ਹਜ਼ਰਤ ਅਲੀ ਅਸਗਰ ਦਾ ਕਤਲ 6 ਮਹੀਨੇ ਦਾ ਅਲੀ ਦਾ ਪੋਤਰਾ, ਅਲੀ ਦੇ ਨਵਾਸੇ ਵੀ ਕਤਲ ਹੋਏਗਾ, ਮੇਰੇ ਮੌਲਾ ਅਲੀ ਦੇ ਕਰਬਲਾ ਚ ਪੋਤਰਾ ਵੀ ਕਤਲ ਹੋਇਆ ਤੇ 6 ਮਹੀਨਿਆਂ ਦਾ ਹੋਇਆ। ਇੱਥੇ ਗੱਲ ਮੁੱਕ ਜਾਂਦੀ ਨਾ ਤੇ ਆਂਚ ਨਾ ਰੋਂਦੇ ਬੰਦੇ ਬਹਿ ਕੇ ਈਦ ਦੇ ਦੇਣਾ, ਰੋਣਾ ਇਸ ਗੱਲ ਦਾ। ਹਜ਼ਰਤ ਫਾਤਮਾ ਕੁਬਰਾ ਸਲਾਮੁਲਾ ਅਲੈਹਾ ਰਵਾਇਤ ਕਰਦੀਆਂ ਨੇ 10 ਮੁਹਰਮ ਦੀ ਡੀਗਰ ਨੂੰ, ਇਹ ਤੂੰ ਸਦੀਕਾ ਰਾਵੀਆ ਮੈਂ ਕਰਬਲਾ ਚੋਂ ਕਿੱਥੋਂ ਲੱਭਾਂ? ਜਨਾਬ ਇਮਾਮ ਹੁਸੈਨ ਅਲੈਹਿਸ ਸਲਾਮ ਦੀ ਵੱਡੀ ਬੇਟੀ ਬੀਬੀ ਫਰਮਾਤੀ ਹੈ, ਜਿਹੜੇ ਵੇਲੇ ਸਰ ਮੇਰੇ ਪਿਓ ਦਾ ਬੁਲੰਦ ਹੋਇਆ ਨੌਕੇ ਸਨਾ ਤੇ ਮੇਰੇ ਵੀਰ ਨੇ ਬਲਦਿਆਂ ਖੈਮਿਆਂ ਚੋਂ ਆਖਿਆ ਅਸਲਾਮ ਅਲੈਕ ਯਾ ਅਬਾ ਅਬਦੁੱਲਾ, ਅਸਲਾਮ ਅਲੈਕ ਯਾ ਬਨਾ ਰਸੂਲੁੱਲਾ, ਅਜੇ ਤੈਨੂੰ ਸਲਾਮ ਦੇਣ ਵਾਲਾ ਜ਼ਿੰਦਾ ਹੀ। ਬੀਬੀ ਕੁਬਰਾ ਫਰਮਾਉਂਦੀ ਹੈ ਉਦੋਂ ਮੇਰੇ ਜ਼ਿਹਨ 'ਚ ਖਿਆਲ ਆਇਆ ਵੀ ਹੁਣ ਸਾਡੇ ਦਾਦੇ ਦਾ ਵੈਰ ਮੁੱਕ ਗਿਆ, ਲੇਕਿਨ ਜਦੋਂ ਮੈਂ ਨੇਜ਼ਿਆਂ ਵਾਲੇ ਪੂਰੇ ਤੇ ਖਲੋਤੇ ਵੇਖੇ ਨਾ, ਉਦੋਂ ਮੈਂ ਫੁੱਫੀ ਦੇ ਗਲ 'ਚ ਪਾਵਾਂ ਪਾ ਕੇ ਆਖਿਆ ਅੰਮਾ ਅਜੇ ਸਾਡੇ ਦਾਦੇ ਦਾ ਵੈਰ ਮੁੱਕਾ ਨਹੀਂ। ਹਜ਼ਰਤ ਜ਼ੈਨਬ ਫਰਮਾਇਆ ਪਰੇਸ਼ਾਨ ਕਿਉਂ? ਫਰਮਾਇਆ ਆ ਗਿਆ ਇਹਨੇ ਨੇਜ਼ਿਆਂ ਵਾਲੇ, ਧੀਆਂ ਕੱਪੜੇ ਮੰਗ ਕੇ ਵੀ ਈਦ ਕਰਦੀਆਂ ਮੰਗਦੀਆਂ, ਮਾੜੀਆਂ ਧੀਆਂ ਕੋਠੀ ਵਾਲਿਆਂ ਕੋਲੋਂ ਕੱਪੜੇ ਮੰਗਦੀਆਂ। ਨੌਜਵਾਨ ਖੁਦਾ ਦਾ ਵਾਸਤਾ, ਜੇ ਧੀਆਂ ਦਾ ਗੁੱਸਾ ਨਾ ਕਰੇ ਜੇ ਭੈਣ ਵੀ ਮੰਗ ਮੰਗ ਕੱਪੜੇ ਕਿਉਂ ਪਾਉਂਦੀ ਹੈ? ਨਾ, ਇਹ ਜਦੋਂ ਮੰਗ ਕੇ ਕੱਪੜੇ ਪਾਉਂਦੀ ਹੈ ਨਾ, ਇੱਕ ਇੱਕ ਦਿਨ ਤਰ੍ਹਾਂ ਤਰ੍ਹਾਂ ਵਾਰੀ ਈਦ ਵਾਲੇ ਦਿਨ ਸਿਰਫ ਸਾਬਤ ਕਰਦੀ ਹੈ ਮੇਰੇ ਪੇਕੇ ਵਾਸਤੇ, ਇੱਜ਼ਤ ਵਾਸਤੇ ਮੰਗਦੀਆਂ ਨੇ, ਹੋਰ ਗੱਲ ਕੋਈ ਨਹੀਂ। ਜਿਵੇਂ ਸਹੁਰਿਆਂ ਵਾਸਤੇ ਮੰਗਦੀਆਂ ਨੇ, ਕਦੀ ਸਹੁਰਿਆਂ ਦੀ ਇੱਜ਼ਤ, ਕਦੀ ਪੇਕਿਆਂ ਦੀ ਇੱਜ਼ਤ। ਮੈਂ ਉਸ ਬੀਬੀ ਦਾ ਇੱਕ ਜੁਮਲਾ ਪੜ੍ਹਨ ਲੱਗਾ, ਮੇਰੇ ਹੱਥ 'ਚ ਕੁਰਾਨ ਹੈ, ਜਿਹਦੇ ਨਾਮ ਪੇਕੇ ਗਰੀਬ ਸਨ ਨਾ ਸਹੁਰੇ ਗਰੀਬ ਸਨ। ਜਦੋਂ ਘਰੋਂ ਨਿਕਲੀਏ ਨਾ, ਹਜ਼ਰਤ ਜਾਫਰ ਤਿਆਰ ਨੇ ਆਖਿਆ ਕੁਝ
لے جا. بی بی پاک نے فرمایا چاچے جایا میں ان سامان لے کے نکلنا ایتھوں تے میرے ویراں دی توہی دے جڑی اینیا ویراں نال نکلدی ہوے او وی سارے نو سامان چک دی. میں نبی بی تیرے ویراں دے مان سلامت رہن دے تے دنیا وندی اے یا پاس دی مشیرا پہ گزردی. حضرت عبداللہ ابن جعفر تیار نے فرمایا میں چار کنیزاں ضرور دینی ہیں میں تیرے مزاج تو واقع ہوں. میں میرے استاد مکرم نقوی دے جملے نے عرض کر کے جس لینا فرمایا چار کنیزاں حضرت عبداللہ ابن جعفر نے دیتی حضرت زید. فرمایا کہ میں تینوں شاہ رو کے دے رہا. فرمایا پھر تو حاکم ہے میں محکوم ہوں لے او میں لے جانی کدے واسطے پہ دیندے ہو میرے کو فضا موجود ہے. حضرت عبداللہ دا مزاج ویکھنا اتنے امیر سن. فرمان لگے ایک دی میں ڈیوٹی لائی ہے تیرا کھانا پکائے گی سفرا جی صدقے جا. دوجی دی میں ڈیوٹی لائی ہے تیری نالائن صاف کرے گی. صدقے جا میں تو اڈی مزاج تو حیران ہوں. مصاحب دا جملہ اگے وے واہ رے بی بی زینب دی عزت نو سمجھنا دے. ایک تیرا کھانا بنائے گی ایک تیری جتی درست کرے گی شوز تیسری فرماندے نے تیرا کھانا تیار کرے گی ایک کھانا بنائے گی ایک لباس درست کرے گی ایک نالائن سنبھالے گی تے ایک تیرے دروازے اگے بہ کے دسے گی کہ بی بی ملنا چاہتے نے. واہ واہ تیری عزت تو صدقے ایک باہر لے دروازے تے بیٹھ کے دسے گی اجے بی بی ملنا چاہتے ہیں یا نہیں ملنا چاہتے. یہ چار کنیزاں دا ذکر میرے استاد نقوی پڑھتے سن کربلا تک ملتا ہے پانی بند ہویا تے نال رہی ہیں. کربلا چ ساری رات شب عاشور نال سن کربلا سارا دن نال سن. دیگر تو بعد نہ ایک کنیزاں گئیاں نے کدھر نہ شام گئی نہ کوفے گئی گئیاں کتنے. میرے استاد صابر نقوی دے جملے نے جڑے میں اج بیان تسلی سامنے کرنا شاید کسی نے بی بی دی عزت کا پتہ لگ جائے. وہ فرماندے نے ایک محقق نے بڑی مشکل نال گل لبھی کہ وہ چارے کنیزاں عصر عاشور تک ویندیاں رہیاں اے مسلمان کی پہ کرتا صبح ہوئی تے لگے نے صدا دا گھر جان جڑے ویلے ٹیگر ویلے زہرا دا نال ٹریا نا تے کربلا دے میدان شبیر دی شہادت ہو گئی ادو یہ چارے کنیزاں بڑی جلدی نال بی بی دے سامنے آ کے کہن لگیاں ساڈے ہاتھاں نوں ویکھو تو بطول دیتی ہے اسی کربلا چ آ کے بڑیاں پچھتا رہی ہیں. صدقے تیری عزت تو خدا دی قسم بی بی ایک ایک دے سر تے ہاتھ رکھیا کہ پچھتاؤ نہ ٹر جا تسی اتھوں باہر نکلو گیا نا تے دسیا جے اسی زہرا دیاں تیاں نوں چھڈ کے آئی ہاں اے لوگ تواڈے تے راضی ہون گے کہ اس اوکھے ویلے چھڈ دتا جے اسی تواڈے تے راضی ہاں. چوہاں دیاں چیخاں نکل گئیاں قدماں تے ڈگ کے کہن لگیاں بی بی پوچھو تے صحیح نا اسی کیوں پیاں پچھتانیاں. بی بی آکھیا پچھتاوے دی وجہ دسو. رو کے کہن لگیاں اج پیاں سوچدیاں پتر کیوں چھڈ آئی کدی سانوں پتہ ہوندا تے پھر وچ انج دی بیٹی پئی ہے حفاظت کریے. بی بی فرمایا اجازت ہے. میرے استاد فرمایا ایک اگے ایک پیچھے ایک سجے ایک کھبے چارے کنیزاں کھلو گئیاں اوتھے کھلو کے ہزار دا دستہ تے شمر نال تازیاں نے ادھر ویکھنا نیزے لے کے کھڑے نے ہزار دا دستہ اوتے کرو کہ شمر ایک گل کیتی ہے میں نہ پڑھدا مجبور بنا بی بی دا فرمان دسو اسی کیویں اجڑیاں. میرے عزیزو اس پہ سخت جملہ دی معافی منگ لینا منگی تے کدی نہیں کیونکہ جرم نہیں کر رہا. شمر نے کھلو کے آکھیا سپاہیو ساری بی بیاں نو نہیں مارنا مینو دسو انہاں وچ علی دی بیٹی کیڑی ہے. جڑے بڑے علی دی بیٹی دا نام آیا نا ایک سپاہی کہن لگا شمر زیادتی نہ کر سانو پوچھنا کیڑی ہے اساں تے سنیا اونوں ویرا وی چنگی طرح نہیں ویکھ توجہ رکھنا ایک شرارتی اگے بجیا کہن لگا میرا انداز ہے کی
ਕਹਿੰਦੀਆਂ ਨੇ ਯਕੀਨਨ ਬਿੰਤੇ ਨਹੀਂ ਹੈ। ਫਿਰ ਮਾਫੀ ਆਜ ਪੇ ਦਿਲ ਕਰਦਾ ਸਦਾ ਤੋ ਈਦ ਹੈ ਦਿਲ ਨਾ ਦੁਖੇ। ਇਸ ਬੇਗੈਰਤ ਨੇ ਬਿਲਕੁਲ ਉਹਦੇ ਅੰਦਾਜ਼ੇ ਦੇ ਮੁਤਾਬਿਕ ਸਭ ਤੋਂ ਪਹਿਲਾਂ ਨੇਜ਼ਾ ਜ਼ਹਰਾ ਦੀ ਧੀ ਦੇ ਸਾਰੇ ਜਵਾਨ ਅਜ਼ੀਜ਼ਾਂ ਖੂਨ ਬੁਲ ਆ ਜਿਹੜੀ ਸਜਦਾ ਗਾਹ ਤੇ ਸਜਦਾ ਕਰਦੇ ਨਾ ਇਹਦੀ ਬੜੀ ਇੱਜ਼ਤ ਕਰਿਆ ਕਰੇ। ਇਹਦੇ ਖੂਨ ਵਿੱਚ ਸਿਰਫ ਬਤੂਲ ਦੇ ਪੁੱਤਰਾਂ ਦਾ ਖੂਨ ਨਹੀਂ, ਇਹਦੇ ਵਿੱਚ ਜ਼ਹਰਾ ਦੀਆਂ ਧੀਆਂ ਤੇ ਅਸਰਾਂ ਦਾ ਖੂਨ ਵੀ ਸ਼ਾਮਿਲ ਹੈ। ਜਦੋਂ ਨੇਜ਼ਾ ਵਿੱਚ ਅੱਜ ਖੂਨ ਵੇਖਿਆ ਨਾ ਅੱਜ ਮੇਰੇ ਬਜ਼ੁਰਗੋ ਮੁਹੱਕਕ ਲਿਖਦਾ ਹੈ ਇਹ ਚੌਵਾਂ ਕਨੀਜ਼ਾਂ ਨੇ ਜਦੋਂ ਨੇਜ਼ੇ ਨਾਲ ਬਤੂਲ ਦੀ ਧੀ ਦੀ ਚਾਦਰ ਬੁਲੰਦ ਵੇਖੀਏ ਨਾ ਚਾਰੇ ਕਨੀਜ਼ਾਂ ਬੀਬੀ ਜ਼ੈਨਬ ਦਾ ਨੰਗਾ ਸਰ ਵੇਖ ਕੇ ਮਰ ਗਈ।